पता नहीं बाल किधर लग गए वे नोकिया उरावे ना ओ तू काक चाल है मेरा पुत्र शाम होई खलोती पे ओ तेरा आवन आला ते नु भूख लगी हुई ओसी बहन किधर गई है बार बहन बारे बजी हला उन साद के मुंह आ तो के वुजू कर के सिपारा पड़े नहीं जाओ ते पहले मैंने काख लिया दे मैं जल्दी जल्दी आग बाला प्यो तेरे दा टाइम होया खलोता तो सखना पता नहीं हुन ते पकाई का शनी ने आलू पयान मैं आखे हुए दो बना सटेनिया बार तवे दा पे जेड़े हालात आ जो खलोते नो ना कशा लाए सगींदी है ते ना खा सगींदी है पता नहीं मेरे भिरा ते भर जाई आवना उन्ना भी कोई ना चक्कर मारिया ऊ आमदे ता भिरा नु आखां बको दो पैसे मैनू देंदा चा जिसले हालात मेरे घर दे सही होंदे मुड़ वापस दे छड्डा आमो अल्लाह खैर करे पता नहीं इंशाल्लाह खैर होवे उन्ना दे घर भी उन्ना भी कोई नहीं फेरा मारिया बस अल्लाह पूरियां करे तो पूरियां होंदियां बंदे दे मुड़ दित्तियां तो बंदा रजदा कोई नहीं अल्लाह पाक हर नू सुख देवे ते हर नू अपने हिफ्ज़ो मान च अल्लाह पाक रखे अल्लाह सोने मेरे घर वाले का भी कोई काम का चंगा जहा वसीला बनाया आचा निके निके बाल नित दिहाड़ी बंदा किवें वत्ते गुजारा रो पिट के करेंदा आखिर हूँ बाल व्डे होंगे पै नहीं आँधी जिंदगी दे सवाल इन उतू डर दे मारे आ दिन आवे मरुद मेरा ये ना आखे के पता नहीं कि दे आ दी है और मेरा पुत्र लकड़ी तो पाइया बिस्मिल्लाह आ गए हो अम्मी जी काका कौन लते मां के लकड़ी ले गए और लकड़ी तो पाइया ने मेरा पुत्र रचा ले आ गए हो आ गए सुनाओ आओ काकू रहो छापर चाल है माचे सूड ले की सुनावा कोई बनी है गल बात काम दी कोई ना ए आजकल जेड़ा दौर आए हुए है ना गरीब बंदे का तो बने ही नहीं तो अच्छा दिल छोटा ना करो अल्लाह खैर करे सी परेशान ना हो वो तुसी अल्लाह मदद करण आला है ते हिम्मत ना हार गरीब बंदे दी औकात ही काई नहीं अल्लाह खैर करे सी परेशान ना हो वो तुसी अल्लाह दी जात ते पूरी करण आली ठीक है बाकी सा मेरी कोई रोला है मोड जो ही हालात ते लेख चंगे नहीं है गगल ले करण आले इंसान मेहनत अपनी पूरी करेंदा पे बस ने काम ते रखना तो ना रखना को 100 गल भी सुनाई दे इन्नी होंदा है जे तो बख्त हरे खले होवे ना कोई बंदा उसले बा नहीं फद्दा ए गल ना करो अल्लाह पाक शाला उस का वेला किसे ते ना लाए आवे सारी उम्र गुरबत ते लग गई है अच्छा ना परेशान हो सारी जिंदगी यो हो रहा है अगले टाइम दी रोटी लबनी है नहीं लबनी एस दे दे रुला सकता मैं अगे मैं कले दोंदा और नाल दो जी और भी है त्री तू भी बंदा करे तो की करे घर मेहमान आवे ना अम्मी आ दौरा मुताद और लाया मेरा पुत्र हूँ तो दौरा ही घसना रहा जितनी साढ़े घर चटनी बनी हला हुन क्यों एडा परेशान होए बैठे हो तुसी ना टेंशन लो क्यों ना टेंशन नहीं हो रात की खास दस तुसी मेहनत दी कोई घाट कीती खलोते हो बस नहीं खुदा नु मंजूर हो जासी तू ही वखरी है मिलक नु पैसे दी बिस्मिल्लाह रहमान मेरा पुत्र उठ दो कख चाल है आ ते आगे जल्दी बाल बनने आ बैंड नु सद देना कोई नहीं आई उरा ओ किदे बाहर खेडदी वदिया किदे वैणा सु देख और तो थोड़ा कोई नहीं कम अज कम हूँ बाहर बैठी कर तुहानू पता है जी वड्डी सारी बालड़ी है मैं आनी हूँ आख सी के मैनू इन्ना हर वेले घर बद्धा होया मैं दो सहेलियों नाल नहीं खेडना देंदे दे पे मैनू ई तो उम्र हो फेंक के घर दे लूड़ ते नाज करण दी की है अम्मी कोई नू गई पड़े हजे तक मेरा नहीं दिल आता और पता नहीं कैड़ी गल दे अगे साहब भुगेंदे पे थोड़ा टाइम दी कुरान पढ़न तक गई कारो मेरा नहीं दिल करना के तेरा दिल करेंदा इन तेरे मैं कहना है सरकारी स्कूल में दाखला कराया ने जेड़े वेले वदे ने कि नहीं कोई तो पढ़ जावे पियो और दिक्कत ना लेंदे वते सारी जिंदगी ओ जी कुरान ही पढ़ जावे ता बड़ी गल है कोई नहीं ने स्कूल पढ़ के तो उठे डीएसपी लग बाणा डीएसपी लग जा सन गया निक्का तो लग जा हां निक्के ही तो कुर्सी संभालनी है सारा रोला ही कुर्सी दा पिया खला भी ये ना जावे तो कुर्सी नहीं संभाल गया स्कूल अच्छा ही बेटी तो वदा गया तो वदा हां पता नहीं पढ़ाया या पढ़ाया मैं ते कोई नहीं पता की करें देनो इन देख ले रे उस्ताद जे शिकायत की थी की आके ओ ना सचन पर ना गल हो नहीं याद आई होन अच्छा कुछ ना ख्या है होन सारा दिन बाहर रहंदे हो ते बाहर दा थोड़ा गेट उचेरा अच्छा ए गेट दे हेठू निकल गया तो शोदा की करे काजू मदरास सो मदरास सारी दिहाड़ स्कूल कोई ना नसे रे छोरा नाल नसे ना कोई तू कोई कख चा के लाया इनु तक काशा ही नहीं लभदी
ਬੋਲਣ ਤੇ ਆਵੇ ਤਾਂ ਏਡੀ ਲੰਮੀ ਜ਼ਬਾਨ ਐ ਸੋ ਨਸਰੇ ਕੋਈ ਨਸਰੇ ਹੈ ਨਸਿਆ ਰੇ ਖੁਸ਼ ਹੋ ਕੇ ਪੈਦਾ ਸੇ ਨਸਿਆ ਸਾਜਿੰਗ ਤੇਰਾ ਪਿਓ ਵਿੰਜ ਸਕੂਲ ਨਸਿਆ ਆਈ ਬੁਖਤਾ ਨਹੀਂ ਬੈਠਾ ਜਿਹਦੇ ਜਮਾ ਗਲੇ ਦੋ ਮੂੰਹ ਤੇ ਮਨੇ ਨੇ ਨੋ ਪਿਛਲੇ ਜ਼ਿੰਦਗੀ ਤੂੰ ਮੇ ਮਿਲਕ ਤੇ ਮਜ਼ਦੂਰੀਆਂ ਕਰੀ ਤੇ ਰਾਖੀ ਕਰੀ ਅੱਛਾ ਕੁਝ ਨਾ ਆਖੋ ਕੁੱਤੇ ਆ ਤੂੰ ਤਾਂ ਪੜ ਜਾ ਪਪਾ ਮੈਂ ਬੜਾ ਦੀ ਜਾਂਦੀ ਨਹੀਂ ਹਾਂ ਤੈਨੂੰ ਸ਼ੌਕਾ ਸਾ ਕਿਹਦੀ ਸ਼ੌਕ ਕਿਹਦੀ ਤੈਨੂੰ ਸ਼ੌਕਾ ਨੋ ਜਾ ਬਸ ਚਲ ਟਕ ਅਲਾ ਹੁਣ ਛੋੜੋ ਥੱਕ ਕੇ ਜਾਇਓ ਨਹੀਂ ਅੱਜ ਮੈਂ ਛੱਡ ਦਿਆ ਮੈਂ ਉੱਠੀ ਬਣਾ ਤੋ ਤੋ ਰੇ ਚਲ ਤੋ ਇਹ ਤਮਾਸ਼ਾ ਬਣਾ ਹੈ ਇੱਕ ਗੱਲ ਤਾਂ ਸ਼ੋਦਾ ਇਸ ਤੂੰ ਕਰੇਂਦਾ ਹੈ ਪਰ ਮੈਂ ਸਾਰੀ ਜ਼ਿੰਦਗੀ ਦਿਹਾੜੀਆਂ ਤੇ ਮਜ਼ਦੂਰੀਆਂ ਕੀਤੀਆਂ ਨਗਾ ਮੇਰੀ ਔਲਾਦ ਨਾ ਕਰੇਂਦੀ ਵੱਤੇ ਪਰ ਪਤਾ ਨਹੀਂ ਇਸ ਔਲਾਦ ਨੂੰ ਕਦਾ ਸਮਝ ਆਵਣੀ ਹੈ ਕਿ ਸਾਰੀ ਜ਼ਿੰਦਗੀ ਜਿਹੜਾ ਹੈ ਨਾ ਇੰਜ ਨਹੀਂ ਗੁਜ਼ਾਰਾ ਹੁੰਦਾ ਵਾ ਕਦੀ ਦਿਹਾੜੀ ਲੱਗੀ ਤੇ ਕਦੀ ਨਾ ਲੱਗੀ ਭੜ ਜਾਵੇ ਤਾਂ ਆਪਣਾ ਕੁਝ ਕਰ ਸੇਨ ਹੋਰ ਕੀ ਏ ਲੱਭ ਗਏ ਨੇ ਹੁਣ ਤੂੰ ਤਾਂ ਭੈਣੀਆਂ ਲੱਭਦੇ ਨਹੀਂ ਪਏ ਜਾ ਮੇਰੀ ਧੀ ਉੱਥੇ ਸੋਹਣੀ ਤਰ੍ਹਾਂ ਵੁਜ਼ੂ ਕਰ ਲਾ ਨਲਕਾ ਗੇੜ ਕੇ ਤੇ ਸੋਹਣੀ ਤਰ੍ਹਾਂ ਮੇਰਾ ਪੁੱਤਰ ਵੁਜ਼ੂ ਕਰਕੇ ਵੀਰਾ ਨੂੰ ਵੀ ਸਮਝਾਇਆ ਕਰ ਮੇਰਾ ਬੱਚਾ ਵੱਡੀ ਸਾਰੀ ਏ ਆ ਮੇਰੀ ਧੀ ਇਹਦੇ ਹੀ ਨੇ ਮੁੜ ਤੁਹਾਨੂੰ ਕਿਸੇ ਨੇ ਆਖਣਾ ਪੜੋ ਮੁੜ ਵੱਡੇ ਹੁੰਦੇ ਜਾ ਸੋ ਜ਼ਿੰਮੇਦਾਰੀਆਂ ਵੱਧਦੀਆਂ ਜਾ ਸੇਨ ਤੇ ਮੇਰੇ ਯਾਰ ਸਾਰੀ ਜ਼ਿੰਦਗੀ ਮੇਰੀ ਧੀ ਰੋ ਕੇ ਨਾ ਗੁਜ਼ਾਰਾ ਕਰੇ ਮੈਂ ਤਾਂ ਇਸ ਵਾਸਤੇ ਤੈਨੂੰ ਆਨੀ ਆ ਪੜ ਪੋਸੇ ਤਾਂ ਆਪਣਾ ਕੋਈ ਪਤਾ ਲੱਗ ਵਈ ਸੀ ਆ ਦੁਨੀਆਦਾਰੀ ਦਾ ਕੋਈ ਮੱਤ ਆ ਜਸੇ ਕੀ ਹੋਏ ਲੱਗ ਗਿਆ ਇਦੂ ਵੇਖ ਲੈ ਨਫਾਸਤ ਮੇਰੀ ਔਲਾਦ ਦੀ ਕੱਖ ਚਾਵਣ ਗਈ ਏ ਤੇ ਹੱਥਾਂ ਜ਼ਖਮੀ ਕਰਕੇ ਆਈ ਬੈਠੀ ਏ ਵਾਹ ਮੇਰੇ ਰੱਬਾ ਕਿੰਨਿਆਂ ਰੋਲਿਆਂ ਦੇ ਵਿੱਚ ਮੈਨੂੰ ਫਸਾ ਛੋੜਿਆ ਈ ਮੰਮੀ ਹੁਣ ਕੀ ਹੋਇਆ ਕੁਝ ਨਹੀਂ ਹੋਇਆ ਮੁੜ ਬੈਠੀ ਏ ਢੀ ਠੋ ਕੇ ਕਿਉਂ ਨੂੰ ਮੇਰੇ ਆਖੇ ਲੱਗਦੀ ਪਈ ਅੱਛਾ ਜਾਨੀ ਨਾਲੇ ਗੱਲ ਸੁਣੂ ਰਾ ਪਿਓ ਅੱਗੇ ਬਹੁ ਪਰੇਸ਼ਾਨ ਹੈ ਤੇ ਉਹਦੇ ਕੋਲ ਪੈਸਾ ਕੋਈ ਨਹੀਂ ਮੇਰੀ ਦੀ ਤੇ ਖਬਰਦਾਰ ਪਿਓ ਕੋਲ ਹੁਣ ਅੱਜ ਤੋਂ ਅੱਗੇ 10 ਰੁਪਈਆ ਮੰਗ ਸੇ ਜਿਸ ਕੋਲ ਜਿਸ ਲਈ ਹੋ ਸੇ ਉਹਦੇ ਕੋਲ ਉਹ ਆਪੇ ਤੈਨੂੰ ਦੇ ਛੁੜੇ ਸੀ ਤੇ ਅੱਜ ਤੋਂ ਬਾਅਦ ਤੰਗ ਨਾ ਕਰੀ ਪਿਓ ਨੂੰ ਕਿਉਂਕਿ ਮੈਥੋਂ ਉਹਦਾ ਪਰੇਸ਼ਾਨ ਮੂੰਹ ਨਹੀਂ ਵਿਖੇਂਦਾ ਤੁਸਾਂ ਤਾਂ ਆਉਂਦੀ ਹੈ ਜ਼ਬਾਨ ਵਗਾਵਣੀ ਤੁਹਾਨੂੰ ਨਹੀਂ ਪਤਾ ਵੀ ਉਹ ਟੰਗੀ ਕੇ ਲੈ ਆਵੇ ਜਿੱਦੂ ਲੈ ਆਵੇ ਤੁਸਾਂ ਤਾਂ ਬਸ ਖਾਵਣਾ ਸੋੜ ਸਿਵਾ ਵੀ ਤੁਸੀਂ ਨਹੀਂ ਖਾ ਸਕਦੇ ਵੀ ਉਹ ਵੀ ਉਹ ਤੁਹਾਡੇ ਪੂਰੇ ਕਰੇ ਤੇ ਮੁੜ ਨਾਲ ਤੁਹਾਨੂੰ 10 ਰੁਪਈਏ ਦਿੱਤੇ ਕਰੇ ਮਾਮੂ ਤੇਰੇ ਨੂੰ ਆਖਿਆ ਉਹ ਆਇਆ ਤਾਂ ਮੁੜ ਤੈਨੂੰ ਮੈਂ ਉਸ ਕੋਲ ਪੈਸੇ ਲਾ ਦੇਸਾਂ ਇੱਕ ਤਾਂ ਮਾਚੀ ਅਸੀਂ ਮੁੱਕ ਗਈ ਹੈ ਪਤਾ ਨਹੀਂ ਬਲਦੀ ਵੀ ਹੈ ਕਿ ਨਹੀਂ ਬਲਦੀ ਜਦੋਂ ਰੱਬੂ ਮੋਸ ਆਖਿਆ ਬੇੜੇ ਬੁੱਢੇ ਖਲਿਓ ਮੈਂ ਨਾ ਮੰਮੀ ਦੁਕਾਨ ਵਾਲੀ ਦਾ ਉਧਾਰ ਬਣਿਆ ਪਿਆ ਦੇ ਲੈ ਸਾਂ ਤੂੰ ਇਹਦੀਆਂ ਪਰੇਸ਼ਾਨੀਆਂ ਨਾ ਲਈਆਂ ਕਰ ਅੱਲਾ ਵਾਰਿਸ ਹੈ ਵਾਦ ਭਈਆ ਭਈ ਲੈ ਕੇ ਆਵੀਂ ਅੱਜ ਉਹਨੂੰ ਆਖੋ ਅੱਬੂ ਮੇਰੇ ਕਿਦੂ ਪੈਸੇ ਲੈਣੇ ਨੋ ਡੀ ਗਏ ਨਾ ਤਾਂ ਮੁੜ ਦੇ ਛੁੜਸਾਂ ਮੈਂ ਦੁਕਾਨ ਤੋਂ ਉਧਾਰੀ ਲੈ ਕੇ ਨਹੀਂ ਮੱਚ ਨਹੀਂ ਬਾਲ ਜਾਸੀ ਤੂੰ ਨਾ ਲਾਇਆ ਤੂੰ ਵਗ ਜਾ ਮੇਰੀ ਧੀ ਬਿਸਮਿਲਲਾ ਰਹਿਮਾਨ ਰਹੀਮ ਅੱਲਾ ਸੋਹਣਿਆ ਕੀ ਕਰੇਂਦਾ ਪਿਆ ਤੂੰ ਅਸਾਂ ਗਰੀਬਾਂ ਤੇ ਵੀ ਰਹਿਮ ਕਰ ਚਾ ਇੱਕੋ ਜਿਹਾ ਭਲਾ ਹੋਵੇ ਆ ਜਿਹੜਾ ਬੈਠਾ ਹੈ ਜ਼ਿਮੀਦਾਰ ਪਤਾ ਨਹੀਂ ਕਿਹੜੀ ਗੱਲ ਦਾ ਜ਼ਿਮੀਦਾਰ ਹੈ ਪੱਚੀ ਨਹੀਂ ਆਉਂਦਾ ਲੱਗਦਿਆਂ ਟੱਪਦਿਆਂ ਕਾਹੀ ਨਾ ਕਾਹੀ ਹਰਕਤ ਕੀਤੀ ਰੱਖਦਾ ਮੈਂ ਡਰ ਦੇ ਮਾਰਿਆ ਮਰਦ ਨੂੰ ਨਹੀਂ ਦੱਸੇਂਦੀ ਪਰ ਮੇਰਾ ਮਰੋਦ ਉਸ ਦੇ ਹੱਥ ਨਾ ਚਾ ਪਵੇ ਬੰਦੇ ਆਖਸੇ ਨਾ ਉਹ ਵੇਖ ਲਾ ਰੰਨ ਆਪਣਾ ਮਰੋਦ ਮਰਾ ਖੱਤਿਆ ਮੈਂ ਇੰਨਾ ਗੱਲਾਂ ਤੂੰ ਚੱਲਦੀ ਹਾਂ ਤੇ ਉਹਨੂੰ ਪੱਚੀ ਆਉਣ ਨਹੀਂ ਪਿਆਉਂਦਾ ਜੂ ਪਾਉਂਦਾ ਕਾਹੀ ਨਾ ਕਾਹੀ ਗਲਤ ਗੱਲ ਕੀਤੀ ਬੈਠਾ ਹੁੰਦਾ ਇਨਸਾਨ ਜਿਹੜਾ ਵੀ ਗੁਰਬਤ 'ਚ ਹੋਵੇ ਤੇ ਜਿਹੜੀ ਵੀ ਮਜਬੂਰੀ ਹੋਵੇ ਕੋਈ ਆਪਣੀ ਇੱਜ਼ਤ ਵੀ ਵਿਚੇਂਦਾ ਤੌਬਾ ਮੇਰੇ ਅੱਲਾ ਤੌਬਾ ਚਾਰ ਪੈਸੇ ਕੀ ਆ ਗਏ ਸੁਣੇ ਸ਼ਕਲ ਹੀ ਸੁਣਾ ਸੂਰਤ ਹੈ ਸੁਤੇ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝੀ ਵਦਾ ਹੋਏ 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 ਸੁਭਾਂ ਦਾ ਨਿਕਲਿਆ ਹਾਲਤ ਇਕਰ ਘਰ ਨਹੀਂ ਆ ਵੜਿਆ ਬੁਸ਼ਰਾ ਹਾਂਜੀ ਬੰਡ ਧੋ ਲੈ ਨੀ ਧੋ ਲੈਣੇ ਬਾਂਡੇ ਏ ਸ਼ੁਕਰ ਹੈ ਢੇਗ ਲੱਗਾ ਪਿਆ ਆਈ ਬਾਂਡਿਆਂ ਦਾ ਕਦੀ ਘੇੜਾ ਆਵੇ ਨਾ ਕਦੀ ਘੇੜਾ ਆਵੇ ਨਾ ਸਾੜੀਆਂ ਤਾਂ ਘਰ ਦੀਆਂ ਰੜੀਆਂ ਫੁੱਕੀ ਜੀਆਂ ਖਲੋਤੀਆਂ ਹੁਣ ਕੀ ਹੋਇਆ ਹੋਵਣਾ ਕਿ ਆਈ ਪੁਰਾਣੇ ਨਹੀਂ ਆਏ ਕੱਲ ਜੇ ਸੇਲੀ ਬੰਦਾ ਘਰ ਆਉਂਦਾ ਹੈ ਨਾ ਅਈ ਦੋਵੇਂ ਇਕੱਠੀ ਹੋਈਆਂ ਬੈਠੀ ਹੁੰਦੀਆਂ ਨਾ ਬਾਉ ਤੂੰ ਖਪਦੀ ਰਾਨੀ ਪੁਰਾਣਾ ਉਹ ਰੱਬ ਦੀ ਰਹਿਮਤ ਹੁੰਦੀ ਹੈ ਪੁਰਾਣਾ ਕਮਲੀਏ ਰੱਬ ਦੀ ਰਹਿਮਤ ਹੁੰਦੀ ਹੈ ਰੱਬ ਰਹਿਮਤ ਸਾਡੇ ਘਰ ਬੈਠੀ ਖਲੀਏ ਰਾਮਾ ਹਲਾ ਹੁਣ ਆਏ ਨਾ ਤੇ ਪਾਣੀ ਚ ਪਲਾ ਲਈ ਆ ਤੇਰਾ ਵੀ ਵਿਰਾ ਹੈ
ਪੀ ਲੈ ਮੈਂ ਪਾਣੀ ਅੰਦੋ ਲਾ ਜਿਹੜਾ ਉਸ ਪਾਣੀ ਪੀਵਾ ਲਿਆ ਨਾ ਤੇ ਮੈਂ ਪੀ ਲਿਆ ਮੈਂ ਤਾਂ ਵਾਟ ਲਈ ਨਾ ਤੁਸੀਂ ਲੜ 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 ਕੇ ਪਤਾ ਨਹੀਂ ਕਿਹਦੇ ਜਾਣਾ ਹੈ ਤੁਸੀਂ ਅਸਲ ਮੈਂ ਮੇਰਾ ਦਿਲ ਹੈ ਹਰ ਟਾਈਮ ਲੜਦੇ ਰਹਿੰਦੇ ਬਈ ਹਫਤਾ ਇੱਕ ਹੋ ਗਿਆ ਤੇ ਅੱਲਾ ਕੀਤਾ ਬਈ ਕੁਝ ਪੈਸੇ ਵੀ ਇਕੱਠੇ ਹੋ ਗਏ ਹਾਂ ਮੇਰਾ ਦਿਲ ਆ ਬਈ ਬਹਿਣ ਲਈ ਹੋਈ ਆ ਵੀ ਹੈ ਇੱਕ ਮਿਲੀ ਆ ਵੀ ਹੈ ਦਿਲ ਵੀ ਉਧਰਿਆ ਵਧਾ ਬਾਲਾਂ ਵਾਸਤੇ ਵੀ ਤੇ ਬਹਿਣ ਵਾਸਤੇ ਵੀ ਤੇ ਕੋਈ ਚਾਰ ਕੰਨ ਨੂੰ ਦੇ ਵੀ ਆ ਵੀ ਹੈ ਆਏ ਵੇਖੇ ਨਾ ਆਏ ਵੇਖੇ ਨਾ ਤੇਰੇ ਕੋਲ ਕੁਝ ਪੈਸੇ ਜ਼ਿਆਦਾ ਨਹੀਂ ਆ ਗਏ ਵੀ ਹੁਣ ਉਡਾਉਣ ਵਾਸਤੇ ਤਿਆਰ ਹੋ ਗਏ ਹੈ ਹਰ ਕਿਸੇ ਦੇ ਘਰ ਦੇ ਹਾਲਾਤ ਠੀਕ ਨਹੀਂ ਹਨ ਹੁਣ ਤੂੰ ਬਹਿਣ ਦੇ ਪੈਸੇ ਲੈ ਕੇ ਟੋਰ ਪਾਓ ਤੂੰ ਵੀ ਕਿਸੇ ਦੀ ਭੈਣ ਹੈ ਕਿ ਕੋਈ ਨਾ ਤੇਰੇ ਵਿਰਾ ਕੋਈ ਨਾ ਨਮ ਦੇ ਹਾਂ ਮੇਰੇ ਪੈਕੇ ਦੇ ਤਾਂ ਤੂੰ ਢੋਂਦਾ ਕਲਾ ਰੁਪਈਏ ਬਸ ਆਪਣਿਆਂ ਦੀ ਸੁਪੀੜ ਸਾਡਿਆਂ ਦੀ ਕੋਈ ਨਹੀਂ ਹਾਂ ਸਾਡਿਆਂ ਦੀ ਕੋਈ ਨਹੀਂ ਕੰਬਲੀਏ ਬਹਿਣਾ ਮਸੀਤ ਤਰ੍ਹਾਂ ਆਉਂਦੀਆਂ ਹਨ ਜਿਤਨਾ ਦੀ ਵੀਵੇ ਨਾ ਉਤਨਾ ਥੋੜਾ ਹੈ ਆ ਦੂਏ ਮਾਰਤਾ ਨਹੀਂ ਗਿਆ ਤੂੰ ਆ ਲਿਖਿਆ ਪਿਆ ਹੁੰਦਾ ਘਰ ਜਾਵਣ ਵਾਸਤੇ ਤੇਰੇ ਨਾਲ ਬੈਸ ਮੈਥੋਂ ਨਹੀਂ ਹੁੰਦੀ ਸਮਝ ਲੱਗ ਗਈ ਤੇ ਮੈਨੂੰ ਸ਼ੌਂਕ ਹੈ ਤੇਰੇ ਨਾਲ ਬੈਸ ਕਰਨ ਦੀ ਮੇਰੀ ਉਹ ਭੈਣ ਸਮਝ ਲੱਗ ਗਈ ਮੈਂ ਜਾਣਾ ਵੀ ਹੈ ਤੇ ਉਸ ਮੇਰੇ ਕੋਲ ਆਣਾ ਵੀ ਹੈ ਮੇਰੇ ਕੋਲ ਜਿਹੜਾ ਬਣ ਸਕਿਆ ਨਾ ਮੈਂ ਉਹਨੂੰ ਦੇਣਾ ਹੀ ਬਸ ਹਾਂ ਬਣ ਸਕਿਆ ਦੇਵਣਾ ਹੀ ਲੈ ਕੇ ਤਾਂ ਮੈਨੂੰ ਜੁੱਤੀ ਨਹੀਂ ਦੇਂਦਾ ਤੈਨੂੰ ਤੇ ਜੁੱਤੀਆਂ ਕੱਪੜਿਆਂ ਦੀ ਹੈ ਸਮਝ ਲੱਗ ਗਈ ਜੁੱਤੀਆਂ ਕੱਪੜਿਆਂ ਮੇਰੀ ਭੈਣ ਮੇਰੇ ਬੂਹੇ ਤੇ ਸੂਟ ਲੈ ਦਿੱਤਾ ਇੱਕ ਹੀ ਓਏ ਉਹਦੀ ਕਮੀ ਕੀ ਛੱਡੀ ਖਿਦਮਤ ਵਿੱਚ ਕਮੀ ਦੀ ਦੱਸ ਖਾਂ ਜਿਹੜੀ ਸ਼ਾਂ ਦੀ ਲੈ ਹਮਨੇ ਜਿਹੜੀ ਸ਼ਾਂ ਦੀ ਲੈ ਹਮਨੇ ਉਲਟਾ ਜਿਹੜਾ ਦੇਂਦੀ ਆਈ ਹੈ ਪੁਰਾਣੇ ਸਾਹਰੇ ਮੇਰੇ ਚ ਢੁੱਕਦੇ ਖਲੋਤਨ ਉਹ ਭਾਂਡੇ ਦੋ ਦੋ ਕੇ ਛੋਦੀ ਥੱਕੀ ਖਲੋਤ ਤੁਹਾਡੇ ਜ਼ਹਿਨ 'ਚ ਪਤਾ ਇੱਕੋ ਸਵਾਲ ਹੁੰਦਾ ਹੈ ਛੇਰ ਕੁਆਰੀ ਬੈਠੀ ਹੋਵੇ ਨਾ ਤਾਂ ਕੋਈ ਮਿਲੇ ਅੱਲਾ ਲੂ ਆ ਜਾਵੇ ਜਾਂ ਪੁੱਛਣ ਆ ਜਾਵੇ ਆਂਦੇ ਹੋ ਆਏ ਉਸੇ ਸਾਖ ਵਾਸਤੇ ਆਏ ਵਧੀ ਜੂ ਇਹ ਸਾਡੀ ਛੇਰ ਇਸ ਤੇ ਆਖ ਨਾ ਰੱਖਿਆ ਹੈ ਉਹ ਮੇਰੇ ਸਾਹਰੇ ਠਰਕੀ ਤੇ ਸਾਖ ਵਾਸਤੇ ਹੀ ਨਾ ਆਉਣਾ ਆਈ ਉਹ ਭਾਵੇਂ ਸ਼ੋਦ ਉਹ ਪੁੱਛਣ ਆਇਆ ਹੋਵੇ ਨਾ ਇਸ ਤੇ ਆਖ ਨਾ ਰੱਖਿਆ ਹੈ ਅਸਾਂ ਕਾਈ ਨੇ ਦੇਣੀ ਹਾਂ ਲੈ ਕੇ ਨੇ ਨਾ ਕੋੜ ਮੱਖੀਆਂ ਵਲਟੇ ਹੋ ਵੈਂਦੇ ਨੇ ਉਹ ਬਸ ਕਰ ਤੇਰੇ ਨਾਲ ਮੈਂ ਲੜੇ ਨਹੀਂ ਆਇਆ ਸਮਝ ਲੱਗ ਮੈਂ ਉੱਥੋਂ ਭਰਾਂ ਵੀ ਜਾ ਸਕਦਾ ਮੈਂ ਇਸ ਤੋਂ ਆਇਆ ਬਈ ਤੂੰ ਮੇਰੀ ਇੱਜ਼ਤ ਹੈ ਤੇ ਤੇਰੀ ਰਾਏ ਨਾਲ ਚੱਲਣਾ ਚਾਹੀਦਾ ਹਮੇਸ਼ਾ ਵਾਸਤੇ ਬੰਦੇ ਸ਼ਾਦੀ ਹੋ ਜਾਵੇ ਨਾ ਸਵਾਣੀ ਮਰੋ ਤੇ ਰਾਏ ਨਾਲ ਚੱਲੇ ਹਾਂ ਇੱਜ਼ਤ ਰੱਖੀ ਨਹੀਂ ਉਹ ਕਲਾ ਇੱਕ ਗੱਲ ਹੀ ਮੇਰੀ ਕਦੀ ਮੰਨੀ ਹੈ ਜੇ ਮੰਨ ਲਵੇਂ ਤੂੰ ਓਏ ਆਲਾ ਹੁਣ ਬਸ ਕਰ ਜਾ ਜੇ ਜਾਣਾ ਤੇ ਮੁੜ ਤਿਆਰੀ ਕਰ ਲੋ ਹੋ ਗਈ ਤਿਆਰੀ ਜਿਹੜੀ ਇਸ ਤਰ੍ਹਾਂ ਤਿਆਰੀ ਕਰਵਾਉਣੀ ਮੈਂ ਤਾਂ ਤਿਆਰ ਬੈਠੀ ਆ ਮੈਂ ਕਿਹੜਾ ਸੁਰਖੀ ਪਾਊਡਰ ਲਾਉਣਾ ਤੇ ਇਹ ਬਹਿਸ ਕਰਨੀ ਜ਼ਰੂਰੀ ਆ ਬਹਿਸ ਕਰਨੀ ਨਾ ਅੰਦੇ ਤੋਂ ਪਾਣੀ ਪੁੱਛਿਆ ਨਾ ਹਾਲ ਪੁੱਛਿਆ ਵੇ ਕਿਵੇਂ ਦੀ ਦਿਹਾੜੀ ਗੁਜ਼ਰੀ ਕੋਈ ਕੰਮ ਲੱਦਾ ਕੋਈ ਨਾ ਲੱਦਾ ਕੋਈ ਪੈਸੇ ਲੱਦੇ ਕੋਈ ਨਾ ਲੱਦੇ ਕੰਮ ਤਾਂ ਤੈਨੂੰ ਲੱਦੇ ਖਲੇ ਨੇ ਜਿਹੜਾ ਰੁਪਈਆ ਉੱਤੇ ਜਾ ਕੇ ਢੋਵਣੇ ਨੇ ਕੰਮ ਤਾਂ ਤੈਨੂੰ ਬਹੁ ਲੱਭੇ ਖਲੇ ਨੇ ਯਕੀਨ ਕਰ ਮੈਂ ਘਰ ਆਵਾਂ ਨਾ ਤੇ ਕਵਾੜੀਆਂ ਨੂੰ ਪਤਾ ਲੱਗ ਜਾਂਦਾ ਜਿਹੜੀ ਆ ਇਹਦੀ ਸਵਾਣੀ ਹੈ ਨਾ ਖਪਦੀ ਪਈ ਲੱਗਦਾ ਉਹ ਆ ਗਿਆ ਹਾਂ ਅੱਗੇ ਪਿੱਛੇ ਸਾਡੇ ਘਰ ਵੀ ਫੋਤਕੀ ਹੋਈ ਹੋਈ ਹੁੰਦੀ ਆਵਾਜ਼ ਹੁੰਦੀ ਕਰ ਨਾ ਕਵਾੜੀਆਂ ਜਾ ਕੇ ਦੱਸਿਆ ਕਰ ਮੇਰੇ ਸਵਾਣੀ ਨੂੰ ਕਿਵੇਂ ਬੇਇੱਜ਼ਤ ਕਰੀ ਤੇ ਬਸ ਕਰੋ ਮੇਰੀ ਭੈਣ ਪਤਾ ਮੈਨੂੰ ਕੀ ਆਂਦੀ ਹੈ ਪਰ ਮੇਰਾ ਦਿਲ ਵੀ ਆਵੇ ਤੇ ਇੱਥੇ ਵੀ ਕੋਈ ਕਾਕੀ ਕਾਕਾ ਹੋਵੇ ਮੈਂ ਵੀ ਉਹਨੂੰ ਖਿਡਾਵਾਂ ਅਜਾ ਮੇਰਾ ਤਾਂ ਬਾਹਰ ਚਾਹ ਨੂੰ ਸਕਦਾ ਕਾਕੀ ਕਾਕਾ ਛਕਾਲੀ ਤੇਰੀ ਕਾਕੀ ਕਾਕੇ ਵਾਲੀ ਹੈ ਕੋੜਾ ਤੈਨੂੰ ਕਿਵੇਂ ਸਮਝਾਵਾਂ ਉਦੋਂ ਤਾਂ ਤੂੰ ਵੀ ਆਨੀ ਆ ਠੀਕ ਹੈ ਅੰਮੀ ਜਿਵੇਂ ਆਖ ਛੱਡੋ ਮੇਰਾ ਸਿਰ ਥੱਲੇ ਹਲਾ ਹੁਣ ਪਰ ਨਹੀਂ ਨਹੀਂ ਹੋਲੀਆ ਲੈ ਲਿਆ ਸਵਾਦ ਆਪਣੇ ਹੱਥੀ ਬਾ ਮਸ਼ੀਨ ਦੇ ਬੈਠਾ ਗੱਲਾਂ ਕਰੇਂਦੀ ਏ ਚਲੋ ਤਿਆਰੀ ਕਰ ਚਲੀਏ ਚਲੀਏ ਨਾਲੇ ਗੱਲ ਸੁਣ ਮੇਰੀ ਕਿਸੇ ਕਿਸਮ ਦੀ ਉੱਤੇ ਫਜ਼ੂਲ ਬਕਵਾਸ ਨਾ ਕਰੀ ਪਈ ਠੀਕ ਹੈ ਨਾ ਮੈਂ ਕੀ ਕਰਨੀ ਹੈ ਮੈਂ ਤੇਰੀ ਭੈਣ ਨੂੰ ਮੂੰਹ ਹੀ ਨਾ ਲਾਵਾਂ ਬਕਵਾਸ ਜਬ ਨਾਨ ਸੰਭਾਲ ਕੇ ਗੱਲ ਕੀਤੀ ਕਰ ਪਿਛਲੀ ਵਾਰੀ ਗਿਆ ਸੀ ਨਾ ਤਾਂ ਤੂੰ ਬਾਲਾਂ ਨੂੰ ਆਂਦੀ ਰਹੀ ਆ ਬਸ ਕਰ ਵੱਡਾ ਭੈਣ ਦਾ ਫਿਰ ਮੱਥੀ ਕਾਸ਼ ਤੈਨੂੰ ਅਕਲ ਆ ਜਾਂਦਾ ਥੋੜੀ ਜਿਹੀ ਤੇਰੇ ਵਿੱਚ ਸ਼ੌਹਰ ਜਾਂ ਤਮੀਜ਼ ਆ ਜਾਂਦੀ ਭੈਣ ਤੇ ਮਾਂ ਦੀ ਜਾਂ ਪਿਓ ਦੀ ਖਿਦਮਤ ਕੀ ਹੁੰਦੀ ਹੈ ਜਾਂ ਉਹਨਾਂ ਦੀ ਦਿਲ ਚੀਜ਼ ਦਾ ਇਤਰਾਮ ਕੀ ਹੁੰਦਾ ਹੈ ਨਾ ਆਈ ਨੂੰ ਹੋਈ ਇੱਕ ਸ਼ਾਇਦ ਐਵੇਂ ਨਾ ਥੋੜੀ ਜਿਹੀ ਉਹਦੇ ਮੂੰਹ ਵਿੱਚ ਗੱਲ ਹੁੰਦੀ ਧਿਆਨ ਨਹੀਂ ਲੈ ਆਵੀ ਸ਼ਹਿਜ਼ਾਦ ਉਹ ਨਾਲ ਹੈ ਵੀ ਸ਼ਾਇਦ ਲਾਈ ਲਿਆਵੀ ਕਿਆ ਸੁੱਟ ਤੇ ਕੱਢ ਛੱਡੋ ਉਸ ਮੈਂ ਤਾਂ ਅੱਗੇ ਸਕੁੱਤੀ ਨੂੰ ਆਦਿਆ ਮੇਰੇ ਬੂਹੇ ਤੇ ਨਾ ਟੱਪੀ ਕਰ ਨਹੀਂ ਤੇਰਾ ਬਣਵਾਈਆ ਕੋਲ ਬਰਦਾਸ਼ ਹੁੰਦਾ ਵੀ ਭੂੰਗਾ ਕਿਉਂ ਖਾਂਦੀ ਪਈ ਏ ਹੁਣ ਤਰ ਪਾਓ ਵਾਹ ਤਬਾ ਪਿਓ ਵੀ ਮਾਂ ਵੀ ਅਗਾਉਣ ਉਹ ਦੀ ਵੀ ਮੈਨੂੰ ਉਹ ਜੀ ਉਹਨਾਂ ਦੇ ਛੱਡ ਯਾ ਅੱਲਾ ਇੱਜ਼ਤ ਰੱਖੀ ਹੋਈ ਮੇਰੀ ਭੈਣ ਦੇ ਬੂਹੇ ਤੇ ਮੇਰੀ ਵੀ ਤੇ ਇਹਦੀ ਵੀ ਹਾਏ ਵਾਹ ਅੱਲਾ ਪਾਕ ਹੀ ਕੈਸੀਆਂ ਕੈਸੀਆਂ ਚੀਜ਼ਾਂ ਪੈਦਾ ਕਰ ਛੁੜਿੰਦਾ ਅੱਜ ਦੁੱਖਣੀ ਆਈ ਹੈ ਨਾ ਅਸੀਂ ਦਿਲ ਦੇ ਵਿੱਚੋਂ ਨਿਕਲਦੀ ਹੈ ਸਵਾਣੀ ਨਹੀਂ ਪਈ ਹੱਥ ਵਧਾਈ ਵੀ ਨਹੀਂ ਦਿੰਦੀ ਪਈ ਆਹ ਮਲੰਗੀ ਦਾ ਮੈਨੂੰ ਕਿਹੜਾ ਫਾਇਦਾ ਹੈ ਉਹ ਮਲੰਗੀ ਓਏ ਹਾਂਜੀ ਓਏ ਓਰਾ ਮੈਨਾ ਸਲਾਮ ਅਲੈਕਮ ਜੀ ਵਾਲੇਕਮ ਸਲਾਮ ਓ ਮਲੰਗੀ ਓਏ ਦੱਸ ਪੁੱਛੋ ਤੇਰਾ ਮੈਨੂੰ ਕੋਈ ਫਾਇਦਾ ਹੀ ਹੈ ਫਾਇਦਾ ਕੀ ਢੋਰਾਂ ਦਾ ਕਰੇ ਨਾ
ਘਰ ਦਾ ਕਰੇ ਨਾ ਹੋਰ ਫਾਇਦਾ ਕੀ ਓਏ ਪਰਾਂ ਕਰ ਟੋਰਾਂ ਨੂੰ ਜਿਹੜੀ ਗੱਲ ਮੈਂ ਪੁੱਛਦਾ ਪਿਆ ਤੂੰ ਉਹਦਾ ਜਵਾਬ ਦੇ ਕਿਹੜੀ ਗੱਲ ਤੂੰ ਪੁੱਛਦਾ ਪਿਆ ਆ ਨਹੀਂ ਜਦੋਂ ਕੁੜੀ ਆਈ ਪਰਨੀ ਕੇ ਇੱਥੇ ਉਹ ਕੀ ਨਾਂ ਹੈ ਉਹਦੇ ਆਲੀਆ ਤੇਰਾ ਕੰਮ ਹੋਇਆ ਪਿਓ ਹੁੰਦਾ ਬੰਨੇ ਤੇ ਪਿਓ ਹੁੰਦਾ ਕੰਮ ਗੱਲ ਇੰਜ ਮਲੰਗੀ ਦੱਸ ਇਹ ਮੇਰੇ ਹੱਥੀ ਨਾ ਆਵੇ ਨਾ ਹੈਰਾਨ ਤੇ ਗੱਲ ਮੁੱਢੂ ਨਾ ਕੋ ਮੇਰੇ ਵਾਲੀ ਤੇ ਨਾ ਕੋ ਤੇਰੇ ਵਾਲੀ ਹੈ ਤਾਂ ਬੜੀ ਵਛੇਰ ਰਨ ਓਏ ਇਤਨੇ ਮੈਨੂੰ ਬੋਏ ਬਾਂਡੇ ਦਾ ਮੇਰਾ ਕਿਹੜਾ ਫਾਇਦਾ ਜੀ ਮੇਰਾ ਇੱਕੇ ਸਵਾਣੀ ਤੇ ਦਿਲ ਆਇਆ ਤੇ ਜੇ ਉਹ ਵੀ ਮੈਨਾਂ ਹਾਸਲ ਹੋਵੇ ਤੂੰ ਟੈਨਸ਼ਨ ਨਾ ਲਾਓ ਇੰਜ ਰੀਤੀ ਤੇਰਾ ਦਿਲ ਬਣਾਵਾਂ ਨਾ ਤੂੰ ਕਮਾਲ ਕਰ ਦੇ ਇਹਨੂੰ ਕਿਵੇਂ ਵੱਲ ਬੋਲ ਕੇ ਹੇ ਕਰ ਮੇਰੇ ਕੋ ਲਾਇਆ ਸਹੀ ਅੱਛਾ ਤਰੀਫਾਂ ਦੀ ਮੰਡ ਘੱਟ ਦੇਵੀ ਮੈਂ ਉਹਨੂੰ ਉਹ ਤਰੀਫਾਂ ਕਰਨੀਆਂ ਨਹੀਂ ਹਾਂ ਮੁੜ ਤੂੰ ਵੇਂਦਾ ਰਹੀ ਰੁਪਈਏ ਤਾਂ ਤੈਨੂੰ ਪਤਾ ਜਿਹੜੇ ਮੇਰੇ ਕੋਲ ਆਏ ਨਾ ਉਹ ਰੁਪਈਆ ਮੁੜਦੇ ਬਣਾਈ ਹੈ ਜੀ ਨਾ ਤੇ ਗਰੀਬ ਤਰ ਗਰੀਬ ਇੰਨੀ ਹਾਂ ਇਹ ਤਾਂ ਅਗਲੇ ਦੇ ਨਾ ਉਹਦੀ ਜਿਹੜੀ ਬੱਚੀ ਹੈ ਨਾ ਤੇ ਉਹ ਮਧਰੂ ਜਿਹਾ ਨਿੱਕਾ ਬਾਲ ਉਹ ਜਨਾਬ ਇੱਥੋਂ ਜਾਵੇ ਪਿਆ ਮੈਂ ਉੱਥੋਂ ਰੱਖ ਦੇ ਜਾਂਦਾ ਚਾਚਾ ਦੁਕਾਨ ਤੇ ਜਾਂਦਾ ਪਿਆ ਪੱਤੀ ਲੈਣ ਦੋਵੇਂ ਲੱਗੇ ਨੇ ਕਿ ਇੱਕੋ ਚੋਰ ਇੱਕੋ ਮਧਰੂ ਨਿਕਲਦਾ ਅੱਛਾ ਉਹ ਤਾਂ ਨਿਕਲਦੀ ਹੈ ਹੁਣ ਆਵਣ ਵਾਲੀ ਹੈ ਅਗਰ ਮੈਂ ਖਾੜੇ ਬੰਨੇ ਤੇ ਗੱਲ ਚ ਕੀਤੀ ਮਾਰ ਮਰਦਾ ਨਕਸਾ ਤੇਰੀ ਸਵਾਣੀ ਦੇ ਹੱਥ ਪੈਰ ਸਹੀ ਨਹੀਂ ਤੀਲੀ ਲੱਸਾ ਨਾ ਉਹ ਘੜੇ ਸੀ ਉਹ ਐਦੂ ਲਕਸੀ ਉਹ ਤੇਰੇ ਦਰਜਾ ਪਹੁੰਚੀ ਹਾਏ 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 ਇਹੋ ਮੈਂ ਪਹਿਨਾ ਬਈ ਇੱਕ ਮੇਰੀ ਮਈ ਤੇ ਆਪਣਾ ਇੱਥੇ ਤੇ ਆਪਣਾ ਹੈ ਨਾ ਇਹ ਮੇਰੇ ਤਾਂ ਆਪਣੀ ਹੀ ਆਪਣੀ ਹੈ ਹੈ ਤੇ ਕੋ ਮੇਰਾ ਹੀ ਸੋਚੀ ਰੱਖੀ ਪਹਿਲੋ ਤੂੰ ਆਪਣਾ ਸੋਚ ਲੈ ਆਪਣਾ ਇਹ ਜੇ ਚਲ ਮੁਲਕ ਪੈਸੇ ਤੇਨ ਮੈਂ ਮੁੱਕਣ ਕੇ ਨਹੀਂ ਦੇਵਣੇ ਬਾਤ ਮੋ ਠੀਕ ਤੇਰੇ ਘਰ ਦਾਣੇ ਸਟਾ ਛੋੜੇ ਸਾ ਵਾਹ ਜੀ ਵਾਹ ਆ ਤੂੰ ਮੇਰਾ ਕੰਮ ਚੱਕਰੇ ਨਾ ਹਾਂ ਹੈ ਹਾਂ ਤੈਨੂੰ ਮੈਂ ਕਿਸੇ ਸ਼ਾਇਦ ਹੀ ਕਮੀ ਨਾ ਆਵਣ ਦੇ ਮੈਂ ਤੋੜ ਨਾ ਜਾਵਣਾ ਪਿਆ ਉਹ ਤੋੜ ਤੂੰ ਨਾ ਵੀ ਜਾ ਰਾ ਤੇ ਹੋਰ ਗੱਲ ਜਦੋਂ ਉੱਥੇ ਮੈਂ ਜਾਵਣਾ ਤੇ ਮੈਂ ਪੁੱਲਾਂ ਤਰੀਫਾਂ ਦੇ ਪੁੱਲ ਬੰਨ ਦੇਵਣੇ ਤੇ ਬੰਨ ਬੰਨ ਦੇਵਣੇ ਆਈ ਆਓ ਆਓ ਸੌ ਉਹ ਲੈ ਲਿਆ ਮਰੂਬਾ ਪੰਜਾਹ ਆ ਵੀ ਲੈ ਲਿਆ ਨਾਲੇ ਤਾਰੀਫ ਚ ਕਰੀ ਨਾ ਬਈ ਬਹੁ ਸੋਹਣੀ ਹੈ ਤੇ ਜਿਸ ਵੇਲੇ ਲੱਗਣੀ ਹੈ ਅੱਛਾ ਰੇ ਕੀ ਹਾਲ ਹੈ ਜ਼ਮੀਨ ਦਾ ਮਾਰ ਲਿਆ ਮਾਰ ਬੜੀ ਬਲਾ ਮਾਰ ਤੇ ਅਸੀਂ ਕੀ ਕਰੀਏ ਇਹ ਹੁਣ ਤੇਰੇ ਜੁੜਦਾ ਨਹੀਂ ਗੜਾ ਚਾਇਓ ਜਾ ਝੱਥ ਨਹੀਂ ਹੁੰਦੀ ਤੂੰ ਤਾਂ ਉਹ ਵੱਡੀ ਗੱਡੀ ਕਰੋਲਾ ਚ ਬੈਠੀ ਹੋਵੇ ਬੜਿਆ ਮਾਲ ਤੂੰ ਤਾਂ ਨੀ ਡਰਦੀ ਚਲੋ ਰੰਗ ਤੂੰ ਡਰਦੀ ਹੋ ਸੀ
सिर्फ रुपया तेरा खर्चा घर दा सारा तनखा तू इलावा वाह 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 मेरे वाह मारा वाह बस हे करी ना टेंशन ना लो हे करे टांका फिट करा चाह यार मलंगी इहो दिया लून लावा मारा तू याद करा हे कर जाना ना हे करे मलंगी यार मैं की करा ठीक है ओ किधर गया छोरा मैं किधर गया यार घड़ा भरण गई आ मेरी दी किधे जावना हम ना ते आप भी बुखार बुजा छड़ी भाई मैं केड़ा पकावने हम दमिया की तो पका ओ वो तो मैं आनी है पता नहीं आग क्यों मोई पई है तू किधे ना मां हां मेरा पुत्र एच का इकली है कागज कत्ते ही कोई ने बननी है का बाल गई है मेरा पुत्र बस कोई नहीं हूं इतना टाइम रह गया परेशान ना हो मेरा बच्चा पहाड़ के यहां फिर नु फिर चढ़े बहुत मैं पता है मेरा पुत्र तेन ढाडी भूख लगती है पर मैं दस मैं की करा एक जनी हाँ सारे करने पौंदे नो मम्मी जी करा और गाल मन्नो हां मैं बाल सिखाओ किस दा हां कुन्नी दा या रोटियां दा ओ नहीं मेरा पुत्र अजी कपड़ियां दा अदे भी को संभाल के अजी निक्की है मेरा पुत्र सारी जिंदगी पेके सावरे बूए ते जा करना सो ये तो दिहाड़े आंदे हो अजी निक्की अम्मा ਹੁਣ ਤੂੰ 14 15 ਸਾਲਾਂ ਦਾ ਹੈ ਨਾ ਤੇ ਦਾ ਮਤਲਬ ਇਹ ਨਹੀਂ ਬ ਤੇਰੇ ਯਾਰ ਉਹ ਵੀ ਗਿੱਧੀ ਏ ਉਹ ਬਹੁ ਨਿੱਕੀ ਏ ਤੇ ਢੇਰ ਸਵਾਲ ਜਵਾਬ ਨਾ ਕੀਤੇ ਕਰ ਤੈਨੂੰ ਕਦੀ ਮੈਂ ਆਖਿਆ ਬਾ ਪਿਓ ਤੇਰਾ ਦਿਹਾੜੀ ਤੇ ਵੈਂਦਾ ਤੂੰ ਵੀ ਦਿਹਾੜੀ ਤੇ ਗਿਆ ਕਰ ਮੈਂ ਇੱਕਦਮ ਆਪਣੇ ਘਰ ਨੂੰ ਕੀ ਹੋ ਗਿਆ ਕੀ ਹੋਣਾ ਮੇਰੀ ਧੀ ਹਰ ਵਕਤ ਤੁਸੀਂ ਵੀ ਲੜਦੇ ਰਹਿੰਦੇ ਹੋ ਤੇ ਘਰ ਦੀ ਇਤਨੀ ਪਰੇਸ਼ਾਨੀਆਂ ਕਿਉਂ ਹੈ ਕੋਈ ਨਹੀਂ ਲੜਾਈਆਂ ਤੇ ਕੋਈ ਨਹੀਂ ਪਰੇਸ਼ਾਨੀਆਂ ਇਹ ਹੁੰਦੀ ਏ ਮੇਰੀ ਦੀ ਇਮਤਿਹਾਨ ਦੀ ਘੜੀ ਤੇ ਅੱਲਾ ਮਦਦ ਕਰੇ ਸੀ ਸਭ ਠੀਕ ਹੋ ਜਾਸੀ ਤੁਸੀਂ ਪਰੇਸ਼ਾਨ ਨਾ ਹੋਏ ਕਰੋ ਤੀਓ ਜੀ ਗੱਲਾਂ ਨਾ ਕੀਤੀਆਂ ਕਰੋ ਮੁੜ ਗੱਤ ਬੈਠੀਆਂ ਲਾਲ ਮਿਰਚਾਂ ਪਿਓ ਤੇਰੇ ਨੂੰ ਹਾ ਬਵਾ ਸੀਰ ਤੇ ਮੈਂ ਤਾਂ ਨਾਨ ਗਤਣੀਆਂ ਹਲਾ ਅੱਲਾ ਖੈਰ ਕਰੇ ਸੀ ਮੁੜੋ ਜਿਹੜੀ ਓਈ ਵੇਖੀ ਜਾਸੀ ਪਾ ਤਾਂ ਬੈਠੀਆਂ ਗਤੀਆਂ ਤਾਂ ਥੋੜੀਆਂ ਜਈਆਂ ਮੈਂ ਲੋਕ ਸਾਡੇ ਘਰੋਂ ਪੈਸੇ ਮੰਗਣ ਆਉਂਦੇ ਅਸੀਂ ਅੱਜ ਉਹਨਾਂ ਦੇ ਘਰੋਂ ਮਿਰਚਾਂ ਮੰਗ ਕੇ ਲਿਆਂਦੀਆਂ ਮੈਂ ਉਹ ਮੇਰੀ ਧੀ ਮੇਰੀ ਗੱਲ ਸੁਣ ਅੱਲਾ ਪਾਕ ਜਿਹੜਾ ਨਾ ਸ਼ਾਲਾ ਬੁਰਾ ਵਕਤ ਕਿਸੇ ਤੇ ਨਾ ਲਾਇਆ ਆਵੇ ਪਹਿਲਾਂ ਜਾ ਕੇ ਅੰਦਰ ਰੱਖ ਪਹਿਲਾਂ ਮੇਰੀ ਧੀ ਆ ਲੂਣ ਪਿਆ ਰਵੇ ਗਰਮ ਮਸਾਲਾ ਤਾਂ ਚਾਹ ਕੇ ਅੰਦਰ ਰੱਖ ਲੋਕੀ ਆ ਮੇਰੀ ਗੱਲ ਸੁਣ ਤੂੰ ਇਹ ਹੁਣ ਵੱਡਾ ਸਾਰਾ ਭੈਣ ਤੇਰੀ ਦਿਸਾਵੇਂ ਤੇ ਗੱਲਾਂ ਕਰ ਨਹੀਂ ਸਕੀਂਦੀਆਂ ਮੈਨੂੰ ਇੱਕ ਗੱਲ ਦੱਸ ਭਈ ਇਨਸਾਨ 'ਤੇ ਜਿਹਦਾ ਬੁਰਾ ਵਕਤ ਹੁੰਦਾ ਉਹ ਪਤਾ ਕਿਵੇਂ ਟਲਦਾ ਹੈ ਮੀਆਂ ਬੀਵੀ ਔਲਾਦ ਦਾ ਆਪਸ ਵਿੱਚ ਇਤਫਾਕ ਹੋਵੇ ਨਾ ਤਾਂ ਭੁੱਖ ਵੀ ਬਰਦਾਸ਼ਤ ਹੋ ਪੈਂਦੀ ਹੈ ਮੇਰਾ ਪੁੱਤਰ ਇਹੋ ਜਿਹਾ ਵੀ ਵਕਤ ਹੈ ਬਸ ਹੇਕ ਕਰਿਆ ਬੈ ਪਿਓ ਤੇ ਮੈਨੂੰ ਮਜਬੂਰ ਨਾ ਕਰ ਦੀ ਵਿਆਹ ਕਿ ਅਸੀਂ ਐਸੀ ਕਾ ਸ਼ਖਾ ਕੇ ਅਸਲਾਮ ਅਲੈਕੁਮ ਜੀ ਵਾਲੇਕੁਮ ਅਸਲਾਮ ਓ ਮਾਮੂ ਗੰਜਾਰਾ ਇਹਨੂੰ ਸਾਰੀ ਜ਼ਿੰਦਗੀ ਰਿਸ਼ਤੇਦਾਰਾਂ ਦਾ ਪਤਾ ਲੱਗਾ ਕੀ ਹਾਲ ਵਾਲੇ ਕੀ ਹਾਲ ਹੈ ਮਾਮੂ ਠੀਕ ਹੈ ਤਬੀਅਤ ਠੀਕ ਹੈ ਚਾਲਾ ਦੌਰਾ ਉਦੇ ਰੱਖਾ ਚਾਲ ਕੀ ਹਾਲ ਹੈ ਜਾਈ ਚਾਚੇ ਐਵੇਂ ਚੁਰਾਂ ਦੋ ਯਾਰ ਬੁਸ਼ਰਾ ਹੀ ਆਈ ਹੋਈ ਹੈ ਕੀ ਹਾਲ ਹੈ ਬੁਸ਼ਰਾ ਠੀਕ ਹੈ ਤਬੀਅਤ ਸਿਆ ਠੀਕ ਹੀ ਨੇ ਸਭ ਖੈਰ ਹੈ ਹੋਰ ਬਾਲੇ ਤਬੀਅਤ ਨਾ ਪਲੀਜ਼ ਜਰੀ ਕਹੀਂ ਕਰ ਲਵਾਂ ਤੁਹਾਡੇ ਹਾਲ ਹਾਂ ਠੀਕ ਆ ਮੇਰਾ ਵੀਰਾ ਅਲਹਮਦੁਲਿਲਾ ਕਿਦੇ ਗਿਆ ਭਾਈ ਮਾਨ ਕੀ ਬਣਿਆ ਕਦੋਂ ਦਾ ਆਖਿਆ ਆਵਣਾ ਮਾਵਣਾ ਮੁੜਾ ਜੰਮਦਾ ਪਿਆ ਔਰ ਬਸ ਪਰੇਸ਼ਾਨੀਆਂ ਵੀ ਹਾਈ ਕੀ ਬਣਿਆ ਆਪਣੀ ਵੀ ਤਬੀਅਤ ਖਰਾਬ ਹੋ ਗਈ ਆ ਅੱਲਾ ਖੈਰ ਕਰੇ ਇਨਸ਼ਾਅੱਲਾ ਤੇ ਇਨਸ਼ਾਅੱਲਾ ਜਿਵੇਂ ਕੀ ਹੋਇਆ ਕੀ ਇਹ ਮੈਂ ਤਾਂ ਦੱਸ ਬੁਖਾਰ ਜਿਹਾ ਬਾਲੀ ਐਵੇਂ ਹਲਕਾ ਫੁਲਕਾ ਦਵਾਈ ਸਵਾਈ ਲਈ ਆਈ ਕੋਈ ਦਵਾਈ ਸਵਾਈ ਕੋਈ ਲਈ ਨਹੀਂ ਕੋਈ ਨਹੀਂ ਦਵਾਈ ਲਿਆਂਦੀ ਆਈ ਅੱਛਾ ਤੇ ਮੋੜਾ ਆਈ ਹੋਈ ਆਈ ਦੀ ਬਹਿਣ ਮੈਂ ਕਿਹਾ ਚਲੋ ਹੁਣ ਉਹ ਸਾਬ ਬੁਸ਼ਰਾ ਵਾਲ ਵਧੀਏ ਆ ਹੁਣ ਬਣਵਾਈਆਂ ਨੇ ਸੋਨੇ ਦੀਆਂ ਹਾਂ
ਮਾਸ਼ਾਅੱਲਾ ਸੋਹਣੀਆਂ ਲੱਗਦੀਆਂ ਪਈਆਂ ਚੰਗਾ ਕਿ ਮੈਂ ਬਣਵਾ ਕੇ ਦਿੱਤੀਆਂ ਮੋਹਾ ਵੇ ਅੱਲਾ ਫਰਜਾਈ ਵੀ ਬਣਵਾਈ ਲੱਭ ਕਣ ਬੜੀ ਗੱਲ ਏ ਤਾਂ ਚੰਗਾ ਕਿਤੇ ਤੁਸੀਂ ਬਣਵਾ ਦਿੱਤੀਆਂ ਚਲੋ ਸ਼ੁਕਰ ਏ ਅੱਛੀ ਗੱਲ ਏ ਸੋਹਣੀਆਂ ਲੱਗਦੀਆਂ ਪਈਆਂ ਮਾਵਾਂ ਦੀਆਂ ਕੋਈ ਹੈ ਨਾ ਤਾਂ ਸਿਰ ਤੇ ਕੋਈ ਨਾ ਤੇ ਚਲ ਕੋਈ ਨਹੀਂ ਪਹਿਲੇ ਫਰਜਾਈ ਸੋਨੇ ਤਾਂ ਸਾਰੀ ਜ਼ਿੰਦਗੀ ਬੰਦਾ ਪੈਂਦਾ ਰਹਿੰਦਾ ਤੇ ਪਾਉਂਦੇ ਰਹਿੰਦੇ ਨੇ ਪਹਿਲੇ ਕੋਈ ਅੱਛਾ ਜਿਹਾ ਘਰ ਵੇਖ ਕੇ ਦਾ ਰਿਸ਼ਤਾ ਤੈਅ ਕਰ ਚਾ ਦੇਂਦੇ ਤਾਂ ਵਧੇ ਸ਼ਹਿਜ਼ਾਦ ਨੂੰ ਮੇਰਾ ਪਿਓ ਆ ਦੋਂਦਾ ਅੱਲਾ ਜੰਨਤ ਨਸੀਬ ਕਰੋਸ ਭਾਈ ਨਰ ਘੋੜੀ ਤੇ ਜਵਾਨ ਧੀ ਘਰ ਰੱਖਣੀ ਬਹੁ ਔਖੀ ਹੈ ਤੇ ਅੱਜ ਅੱਖੀ ਨਾਲ ਵੇਖੀ ਬੈਠੇ ਆ ਤੇ ਵੇਦੇ ਪਏ ਅੱਲਾ ਜ਼ਿੰਦਗੀ ਕਰੇ ਮੇਰੀ ਧੀ ਦੀ ਫੁੱਲ ਮਾਸੂਮ ਬਾਲੜੀ ਹੈ ਤੇ ਬਾਹਰ ਨਿਕਲੇ ਇੱਕ ਮਿੰਟ ਤਾਂ ਮੇਰੇ ਤਾਂ ਇੰਜ ਨਾ ਰੂਹ ਦੀਆਂ ਕੜੂਈਆਂ ਢਾਏ ਜਾਂਦੀਆਂ ਨਹੀਂ ਨਹੀਂ ਮੈਂ ਤਾਂ ਕਦੀ ਨਹੀਂ ਬਾਹਰ ਨਿਕਲਾਂ ਪਾਣੀ ਪੀਵਾ ਮਾਮੇ ਹੋਰਾਂ ਨੂੰ ਕੀ ਹਾਲ ਹੈ ਕਮਲੀ ਜੀ ਹੱਸਦੀ ਰਹਿੰਦੀ ਹੈ ਮਾਮਾ ਆਇਆ ਹੀ ਤਾਂ ਪਾਣੀ ਪੀਵਾ ਪਿਓ ਕਿਤੇ ਗਿਆ ਹੀ ਆ ਤੁਸੀਂ ਕੰਮ ਤਾਂ ਨਹੀਂ ਗਏ ਹੋਏ ਪਤਾ ਨਹੀਂ ਕਿਤੇ ਗਿਆ ਆ ਵੈਂਦਾ ਤੁਸਾਂ ਵੀ ਚੱਕਰ ਹੱਟ ਕੇ ਕੋਈ ਨਾ ਲਾਇਆ ਬੋਲੀ ਗਏ ਚਲੋ ਮੈਂ ਨਾਲ ਆਇਆ ਤੁਹਾਡਾ ਤਾਂ ਹੱਕ ਬਣਦਾ ਚੱਕਰ ਲਾ ਰਹੀ ਹੈ ਤੇ ਮੇਰਾ ਵੀਰਾ ਇੱਕ ਡੰਗ ਦੇ ਟੁੱਕਰ ਕਾਣ ਇੱਥੇ ਔਖੀਆਂ ਕਿਹੜੇ ਚੱਕਰ ਤੈਨੂੰ ਪਤਾ ਇੱਕ ਬੰਦੇ ਦਾ ਉੱਥੇ 150 ਰੁਪਇਆ ਕਿਰਾਇਆ ਲੱਗਦਾ ਕਿਵੇਂ ਮੈਂ ਗੁਜ਼ਾਰਾ ਕਰਨਾ ਕਿਵੇਂ ਆ ਗਈਆਂ ਮੋਗਰੇ ਦੇ ਆਲੂ ਚੁੱਗੀਆਂ ਹਫ਼ਤਾ ਨਿਕਲ ਗਿਆ ਉਹਨਾਂ ਨਾਲ ਕਦੀ ਚਟਣੀ ਬਣਾ ਤੇ ਕਦੀ ਆਲੂ ਸੋੜ ਤੇ ਗੁਜ਼ਾਰਾ ਚਲਾਈ ਵਧੀਆਂ ਕੀ ਤੈਨੂੰ ਦੱਸਾਂ ਇਸੇ ਵਾਸਤੇ ਤਾਂ ਮੈਂ ਆਣਾ ਵੀ ਉੱਥੇ ਆ ਜਾਓ ਮੇਰੇ ਕੋਲ ਮਾਨ ਤੇ ਮੈਂ ਰਲ ਕੇ ਕੰਮ ਕਰਸਾ ਆਏਗਾ ਹਾਂ ਉੱਥੇ ਕੰਮ ਬਹੁ ਹੈ ਨਾ ਆ ਜਾਓ ਪੂਰਾ ਟੱਬਰ ਆ ਜਾਓ ਨਹੀਂ ਖਰਚੇ ਕਰ ਨਹੀਂ ਸਾ ਸਾਡੇ ਤੋਂ ਦੋ ਪੈਸਾ ਨਹੀਂ ਮੈਂ ਮੇਰਾ ਫਿਰਾਏ ਨਹੀਂ ਪਿਆਦੀ ਮੈਂ ਤੇ ਇਹ ਗੱਲ ਤੇ ਕਰੇਨੀ ਆ ਬਈ ਅਗਰ ਕੋਈ ਹੈ ਨਹੀਂ ਤਾਂ ਉਧਾਰੇ ਕਰਕੇ ਦੇ ਚਾ ਮੈਨੂੰ ਨਹੀਂ ਉਧਾਰੇ ਤੁਹਾਡੇ ਵਿੱਚ ਤੇ ਦੇ ਸਾਰੇ ਅਹਿਸਾਨ ਨੇ ਮੇਰੇ ਕੋਲ ਲਾਇ ਲਵੀ ਫਿਲਹਾਲ ਮੇਰੇ ਵੀ ਹਾਲਾਤ ਨਹੀਂ ਠੀਕ ਮੇਰੀ ਭੈਣ ਉਹ ਵਕਤ ਯਾਦ ਹੈ ਤੇ ਘਰੋਂ ਨਿਕਲ ਕੇ ਜਿਹੜਾ ਹੈ ਨਾ ਇਨਸਾਨ ਉਹ ਆਪਣਾ ਭਰਮ ਖੜਾਇਂਦਾ ਹੈ ਵਾਲੇਕੁਮ ਸਲਾਮ ਕੀ ਹਾਲ ਹੈ ਠੀਕ ਹੋ ਤੇ ਕੀ ਹੈ ਯਾ ਕਿਵੇਂ ਹੋਏ ਵਦੇ ਹੋ ਤਬੀਅਤ ਤਾਂ ਠੀਕ ਹੀ ਨਹੀਂ ਵੇ ਨੋਕੀਆ ਅੱਜ ਮੋੜ ਆਲੂ ਮੈਂ ਪੀੜਾ ਚਾ ਕੇ ਲਾਇਆ ਕੀ ਹੋਇਆ ਅੱਜ ਮੋੜ ਆਲੂ ਘਰ ਪੱਕੇ ਹੋਏ ਨੋ ਗੱਲ ਤਾਂ ਇੰਜ ਕਰੇਂਦੇ ਪਏ ਹੋ ਜਿਵੇਂ ਮੈਂ ਕਾਸ਼ਾ ਪਾ ਰਿਹਾ ਆ ਦਰ ਆ ਸਾਡਾ ਸੁਪਰ ਖਾ ਲਾਓ ਨਾਲ ਬੋਸ਼ਟ ਬੋਸ਼ਟ ਪੱਕੋ ਆ ਚਲੋ ਦੋ ਬੋਟੀਆਂ ਦਾ ਕੰਮ ਆ ਮੋੜ ਛੋੜੋ ਯਾਰ ਤੁਹਾਨੂੰ ਵੀ ਪਤਾ ਬਾਲ ਟੁੱਕਰ ਨਹੀਂ ਖਾਂਦੇ ਜੀ ਮਲਾ ਬਾਰ ਮੋ ਜੱਲੇ ਹੋਆ ਸਾਡੇ ਘਰ ਪੱਕ ਗਈ ਅਮਾ ਸਾਥੀਓ ਤੁਸੀਂ ਤਾਂ ਸ਼ੁਕਰ ਕਰੋ ਕਿ ਰਾਂ ਤੁਹਾਡੀ ਤੁਹਾਡਾ ਸਾਥ ਇਤਨਾ ਦੇਣ ਦੀ ਪਈ ਹੈ ਅਬੇ ਸ਼ੇ ਮੁਠੀਆਂ ਬਾਰ ਤੇ ਹੁਣ ਤੋਂ ਇਹਨੇ ਸਾਥ ਦੇਣ ਤੇ ਅੱਲਾ ਮਾਫੀ ਦੇ ਵੇਖਣਾ ਦੇਣਾ ਮੋੜ ਮੋੜ ਇਹਨਾਂ ਦੀ ਗੱਲਾਂ ਪੈ ਕਰੇਂਦਾ ਜੋ ਕੁਝ ਮੇਰੇ ਕੋਲ ਹੈ ਮੈਂ ਤਾਂ ਇਹਨਾਂ ਦੇ ਨਾ ਬਾਹਰ ਮੈਂ ਤਾਂ ਨੱਚਣ ਗਿਆ ਹਾਂ ਨਾ ਮਾਨ ਵੀਰਾ ਮੇਰਾ ਦਿਲ ਹੈ ਤੁਸੀਂ ਉੱਥੇ ਮੇਰੇ ਕੋਲ ਆ ਜਾਓ ਨਾ ਮੇਰਾ ਵੀਰਾ ਨਾ ਆਪਣੇ ਘਰੋਂ ਕਦਮ ਚੈਨੀਆਂ ਤੇ ਨਾ ਭਰਮ ਖੜਾਈਨੀਆਂ ਤੇਰੇ ਕੋਲ ਕਾਸ਼ਾ ਹੈ ਤਾਂ ਉਧਾਰੀ ਕਰਕੇ ਦੇ ਚਾ ਤੇ ਤੇਰੇ ਨਾਲ ਜ਼ਬਾਨ ਕਰੇਨੀਆਂ ਬਜੇੜਾ ਟਾਈਮ ਤੇ ਤੂੰ ਮੰਗਸਾ ਉਸੇ ਟਾਈਮ ਤੇ ਤੈਨੂੰ ਪੈਸੇ ਵਾਪਸ ਕਰੇਸਾ ਨਹੀਂ ਮੇਰੀ ਭੈਣ ਲੇਕਿਨ ਅਸੀਂ ਮੇਰਾ ਵੀਰਾ ਘਰੋਂ ਨਾ ਕਦਮ ਚੈਂਦੇ ਨਿੱਕੇ ਨਿੱਕੇ ਬਾਲ ਹੈ ਚਾਰ ਇੱਕ ਦਿਹਾੜੀਆਂ ਲੱਦੀਆਂ ਨਾ ਉਹ ਕੀਤੀਆਂ ਆਪਣੇ ਘਰ ਬਾਰ ਵਾਲਾ ਬਣਾਇਆ ਅੱਜ ਮੇਰਾ ਵਿਰਾਹ ਤੇਰਾ ਦਿਲ ਕਰੇ ਤਾਂ ਮੈਨੂੰ ਬੂਹੇ ਤੇ ਆਵਣ ਦੇ ਦਿਲ ਨਾ ਕਰੀ ਤਾਂ ਨਾ ਆਵਣ ਦੇ ਲੇਕਿਨ ਆਪਣਾ ਘਰ ਨਾ ਵਣਾਵੀ ਮੇਰੀ ਭੈਣ ਅੱਜ ਇਹ ਗੱਲ ਕੀਤੀ ਹੈ ਨਾ ਆਉਣ ਵਾਲੀ ਜਾਂ ਨਾ ਆਉਣ ਵਾਲੀ ਅੱਜ ਤੋਂ ਬਾਅਦ ਇਹ ਗੱਲ ਨਾ ਕਰੀ ਉਹ ਵੀ ਤੇਰਾ ਘਰ ਹੈ ਮੈਂ ਤਾਂ ਨਾ ਤੁਸੀਂ 7 ਵਜੇ ਮਿਲਾ ਆਓ ਪਰ ਤੁਸੀਂ ਆਪ ਨੇ ਹਮਲੇ ਇੱਕ ਤਾਂ ਨਹੀਂ ਤੇ ਮੈਂ ਕੁੰਨੀ ਦੇ ਟਾਈਮ ਤੇ ਇਸ ਤਕੱਲਫ ਦੀ ਕਿਹੜੀ ਲੋੜ ਆਈ ਮੇਰੀ ਤੇ ਅੱਲਾ ਪਾਕ ਅੱਗੇ ਦੁਆ ਹੈ ਸਾਦਾ ਪਾਣੀ ਹੈ ਤਕੱਲਫ ਜਾ ਕਬੂਤਰ ਤਾਂ ਲੈ ਆਵਿਆ ਉਥੋਂ ਇਹ ਗੱਲ ਮੈਂ ਸਮਝਾਈ ਆ ਭੈਣ ਦੇ ਘਰੋਂ ਪਾਣੀ ਵੀ ਨਹੀਂ ਪੀਣਾ ਚਾਹੀਦਾ ਆ ਬੋਤਲ ਲੈਣ ਜਾਂਦਾ 50 ਬੋਤਲ ਨਹੀਂ ਜੀ ਨਹੀਂ ਆ ਮੇਰਾ ਵਿਰਾ ਰਾਣ ਦੇ ਮੈਂ ਇਹਨੂੰ ਕੋਈ ਸੁਣਾਈ ਨਹੀਂ ਆ ਅੱਲਾ ਰਾਣ ਦੇ ਵੀ ਮੇਰੀ ਭੈਣ ਇਹਦੀਆਂ ਗੱਲਾਂ ਦਾ ਗੁੱਸਾ ਨਾ ਕਰੀ ਮੈਨੂੰ ਦੇ ਇਹ ਮੋ ਥੋੜੇ ਜਿਹਾ ਫਰਦੇ ਹੋਏ ਨਾ ਤਾਂ ਤੂੰ ਬਹੁਤ ਰਾਤ ਮੇਰਾ ਤਬੀਅਤ ਠੀਕ ਰਹਿੰਦੀ ਬਸ ਬਾਲਾ ਤੇਰੇ ਸਾਹਮਣੇ ਚੱਕਰ ਚੱਕਰ ਲਾਇਆ ਕਰੋ ਯਾਰ ਤੁਸੀਂ ਉਹ ਸਾਡੇ ਜਦੋਂ ਬੰਦੇ ਤੇ ਕਾਸ਼ ਨਹੀਂ ਨਾ ਹੁੰਦੀ ਉਦੋਂ ਲੱਗਦੇ ਦੀ ਪਛਾਣ ਹੁੰਦੀ ਹੁੰਦੀ ਵੀ ਕੌਣ ਹੈ ਇਹ ਕੌਣ ਨਹੀਂ ਮੇਰੇ ਵਾਸਤੇ ਬੈਣ ਨਹੀਂ ਮਾਂ ਹੈ ਕੀ ਵੇ ਦੀ ਕੁਝ ਨਹੀਂ ਉਹਨਕੋ ਗਲਤੀ ਹੋ ਗਈ ਮੈਥੋਂ ਮੈਂ ਕੋਈ ਆਖਿਆ ਬਤਾ ਤੂੰ ਗਲਤੀ ਹੋ ਨਹੀਂ ਕਾਵੇਂ ਕੇ ਵੇਖੇ ਅੱਗੇ ਸਾਰੇ ਪਲਾਦਰੀ ਮੂੰਹ ਮੋੜ ਗਈ ਹੈ ਜਿਆਦਾ ਨਹੀਂ ਛੋੜੇਗਾ ਮੇਰੇ ਤਾਂ ਆਪਣੇ ਸਾਰੇ ਸੱਕੇ ਮੈਂ ਛੱਡ ਗਿਆ ਬੇਸ ਤੇ ਗੁਰਬਤ ਹੈ ਬਲਾ ਵੀ ਮੇਰਾ ਵੀਰਾ ਤੇ ਅੱਲਾ ਬਹੁ ਦੇ ਵੀ ਇਨਸ਼ਾਅੱਲਾ ਤੇ ਮੈਂ ਮੇਰਾ ਵੀਰਾ ਪਰੇਸ਼ਾਨ ਨਾ ਹੋਵੀ ਬਹਿਣ ਮੇਰੀ ਖਾ ਜਾਸੀ ਮੈਂ ਜਿਸ ਲਈ ਮੇਰੇ ਗਰਲ ਦੇ ਹਾਲਾਤ ਸਿੱਧੇ ਹੋ ਗਏ ਮੈਂ ਤੈਨੂੰ ਵਾਪਸ ਕਰੇਸਾ ਨਹੀਂ ਨਹੀਂ ਮੈਂ ਐਵੇਂ ਨਾ ਜ਼ਹਿਨ ਬਣਾਈ ਵਦੇ ਪਹਿਲੇ ਦੇ ਬਸ ਤਬੀਅਤ ਖਰਾਬ ਹੋ ਗਈ ਤੇ ਮੈਂ ਆਖੇ ਚਲੋ ਮਿਲੀ ਵੀ ਆਵਾਂ ਤੇ ਬਾਲਾ ਨੂੰ ਵੀ ਉਤਰਿਆ ਵਦਾ ਮੈਂ ਮਿਲ ਲਵਾਂ ਤੇ ਹੁਣ ਸਾਨੀ ਜਾ ਸਕਦੇ ਹੋ
थकावट भी लै गई मेरे वास्ते ना यकीन करो मैं तो ओ फर्ज अदा करता हूं जेड़े इस बारे में उत गोश्त मंगा लेने आए यार नहीं नहीं बाला कोई नहीं चंगा मेरा ब्याह घर जाके पका लेने है पैसे ठीक है मेरी बहन भरजाई बाओ किदे वैनी है बड़ी होती नहीं अबे नहीं आए ते गए हो पर दी नहीं मानदा ते बंदे दी शौक ते तरस ही नहीं लगती नहीं नहीं यार बाली एक बारी ना ऐनु असा ले जाना उथे रहण वास्ते साडे कोल 4-5 लाए जावे यार कोई नहीं कितना किराया लगा है कोई नहीं होना अपने चल अपने वास्ते केड़े पैसे जी ठीक है बाली ठीक है चंगा तेरे कोई पैसे हमने ना सुख दे विशाल चक्का लिसाएगा चंगा अल्लाह ने सौंपे भला उने मोड़ भी लोड होवे ना किसे भी शायद मेहरबान मेरा बा चल चंगा जाओ दे खेडो जाके तुसे चोखड़े दे गए ओ तो दे गया से दे गया तुसी मैंने दसो दी बहन आलो किस तो वेदी बैठे आ तुसी तौबा मेरी मैं वेदी पई आ तोडे किवें तोडी उस ते अख टिकी होई आ अल्लाह दी परख सही आ दिन बे हालात ठीक होवे तरन साथ देंदी है हरा हालात बुरे होवे तरन साथ देंदी हालात बदलन लगे ते मार मर्द मर्द जेड़े नो भी बदल वइंदे मैं तेरी कसम मैनू तेरी कसम मेरा सिर न मेरे देने च होवे मैं सर देखना तो मैं तेरी मैं वेदी रही किवें तोडी उस दी अखे चख पई होई आ ते किवें तुसी वेदी बैठे आ गरीब बंदे शक भी नहीं जुड़दा औरत जेड़ी है ना हर चीज नाल मुकाबला कर सकदी गुरबत नाल हालात जो होवे उस नाल हर वक्त दुनिया नाल की कुल कैनात नाल लड़ना पवस तो लड़ जासी लेकिन जो मर्द बेवफाई करें उस वक्त औरत कमजोर हो गई औरत हिम्मत नहीं रही लड़े तकिए लड़े उस शख्स जिस नाल जिंदगी का हर ख्वाब उस वेखना है सुननी पी सी जिंदगी का ही नहीं कोई तकलीफ नहीं होंगी तकलीफ ਏ ਮੁਹੱਬਤਾਂ ਸ਼ੋਭਤਾਂ ਕਣ ਸਾਡੇ ਮਰਦਾਂ ਕੋਲ ਟਾਈਮ ਕੋਈ ਨਹੀਂ ਹੁੰਦਾ ਅਸੀਂ ਗੁਰਬਤ ਚੋਂ ਨਿਕਲੀ ਤੇ ਮੁਹੱਬਤਾਂ ਕਰੀਏ ਅਮੀਰਾਂ ਦੇ ਖੇਡਾਂ ਹੁੰਦੀਆਂ ਸਾਰੀਆਂ ਦਿਲ ਮਰਦਾਂ ਦੇ ਕਦੀ ਨਹੀਂ ਰੁਕਦੇ ਕੁਝ ਵੀ ਹੋ ਜਾਵੇ ਦਿਲ ਜਿਹੜਾ ਨਾ ਉਥਾਂ ਹੀ ਅਟਕੇ ਹੋਇਆ ਹੁੰਦਾ ਔਰ ਖਾਬ ਤਾਂ ਹਰ ਕੋਈ ਵੇਖਦਾ ਵੀ ਆਹ ਵੀ ਮੇਰੇ ਕੋਲ ਹੋਵੇ ਆਹ ਵੀ ਮੇਰੇ ਕੋਲ ਹੋਵੇ ਆ ਖਲੋ ਰਵੇਂ ਆਨੇ ਕਾਲ ਤੇ ਖਲੋ ਰਵੇਂ ਪੈਸੇ ਦੱਸ ਲੈ ਕਿੰਨੇ ਕਹਿ ਆਲੂ ਵੀ ਸੜਦੇ ਪਏ ਹਾ ਦਿਓ ਆਲਮ ਸ਼ੇਰ ਉਹਨਾਂ ਦੇ ਸਾਹਮਣੇ ਪਚੀ ਨਹੀਂ ਹੋਏ ਉਹਨਾਂ ਦੇ ਸਾਹਮਣੇ ਪਿਆ ਦਿਵਾਲੂ ਖਾ ਖਾ ਕੇ ਤੱਕ ਗਿਆ ਕਿ ਮਰਦ ਦਾ ਇਹ ਹੱਕ ਬਣਦਾ ਹੈ ਮਰਦ ਨੂੰ ਤਾਂ ਫਖਰ ਅਦਾ ਕਰਨਾ ਚਾਹੀਦਾ ਤੇ ਸ਼ੁਕਰ ਅਦਾ ਕਰਨਾ ਚਾਹੀਦਾ ਕਿ ਯਾਰ ਮੇਰੀ ਰਨ ਘਰ ਭਾਵੇਂ ਆਲੂ ਸੋੜੀ ਬੈਠੀ ਘਰ ਬੈਠੀ ਹੈ ਤੇ ਸੋਹਣੀ ਤਰ੍ਹਾਂ ਮੇਰੇ ਘਰ ਦਾ ਸਰਕਟ ਚਲਾਈ ਬੈਠੀ ਹੈ ਵੇਖ ਲੈ ਮਾਫੀ ਦੇ ਚਾ ਆਏ ਵੇਖ ਐਂ ਨਵਾਬੀ ਸ਼ੌਕ ਰੱਖਣਾ ਤੇ ਐਂ ਹਰ ਵੇਲੇ ਰਤੀਆਂ ਗੱਲਾਂ ਕੀਤੀਆਂ ਨਹੀਂ ਤੇ ਐਂ ਆਪਣੇ ਆਪ ਨੂੰ ਬਣਾ ਕੇ ਓਏ ਸਾਰੀ ਦਿਵਾਰ ਕੰਮ ਕਰਕੇ ਰਤੀਆਂ ਗੱਲਾਂ ਹੋਈਆਂ ਮੈਂ ਉਹ ਤਕਰੀਮਤ ਪੈਂਦਾ ਰਹਿਣਾ ਕਰੀਮਤ ਪੈਂਦਾ ਰਹਿਣਾ ਰਤੀਆਂ ਗੱਲਾਂ ਕੀਤੀਆਂ ਨਹੀਂ ਸਰਦਾਰ ਆਈ ਦੋ ਛਾਂਡ ਦਿੱਤੀਆਂ ਨੇ ਕਈ ਦੂ ਛੰਡਿਸ ਤੇ ਕਈ ਦੂ ਛੰਡਿਸ ਤਾਂ ਲਾਲ ਹੋਈਆਂ ਐ ਲੈ ਲੈ ਕਿਹੜੇ ਉਸੋ ਦੇ ਕੋਲ ਹਾਂ ਉਸ ਮੋ ਦੇਵਣੀ ਆ ਹਲੋ ਉਸ ਸਾਡੇ 400 ਦੇ ਹੀ ਗਿਆ ਦਿਹਾੜੀ ਤਾਂ ਬੰਦੀ ਹੈ ਨਾ ਬੰਦੇ ਦੀ ਮੈਂ ਤਾਂ ਸਰਾਜੇ ਅਗੋ ਰਨ ਮੇਰੀ ਵੇਖੀ ਆ ਉਸ ਦੀ ਰਨ ਉਹ ਦੀ ਵੇਖੀ ਭਰਜਾਈ ਮੇਰੀ ਟਪੂ ਸੇ ਉਹ ਆਪਣੀ ਭੈਣ ਨੂੰ ਵਾਲੀਆਂ ਬਣਵਾ ਕੇ ਦੇ ਲਈਆਂ ਨਾ ਕਿ ਮੇਰੀ ਮਾਂ ਤੇ ਭੈਣ ਦਾ ਕੌਣ ਹੈ ਜਈ ਆਪ ਪਾਈ ਵਧੀਏ ਜਈ ਉਹਨ ਪਵਾਈ ਵਧੀਏ ਤੇ ਵਿਰਾਹ ਕਰਨ ਪਿਆਦੀ ਹੈ ਜੋ ਬਹਿਣ ਵਾਸਤੇ ਕਿ ਕੀ ਲਾਇ ਚਾਲ ਮੋ ਬਹਿਣ ਦਾ ਸਾਰਾ ਟਬਰ ਲਾਇ ਚਾਲ ਉਥਾਈ ਬਾ ਸਾਡੇ ਕੋਲ ਤਾਂ ਬੜਾ ਪੈਸਾ ਹੈ ਅੱਲਾ ਪਾਕ ਵੀ ਨਾ ਜਿਹੜੀਆਂ ਭੁੱਖੀਆਂ ਆਉਂਦੀਆਂ ਨੇ ਇੱਥੇ ਆ ਕੇ ਰਾਜ ਬਾਂਦੀਆਂ ਤੇ ਜਿਹੜੀਆਂ ਪੇਕ ਕੇ ਘਰ ਰਾਜ ਕੀਤੇ ਨੂੰ ਨਾ ਗਰੀਬੜੀਆਂ ਤੇ ਪਤਾ ਨਹੀਂ ਕੀ ਬੀਤਦੀ ਹੈ ਜਨਾਨੀ ਹੋਵੇ ਜਾਂ ਮਰਦ ਹੋਵੇ ਜਿਹੜਾ ਭੁੱਖੇ ਰੱਜੇ ਨਾ ਉਹ ਬਹੁ ਖੁਸ਼ੀ ਹੁੰਦੇ ਆ ਯਾਦ ਰੱਖ ਹੁਣ ਰੋਟੀ ਲੈ ਆ ਉੱਥੇ ਮੈਂ ਬਾਣਾ ਕੋਲ ਬੈਠ ਬਾਲ ਨਾ ਗੱਲ ਸੁਣ ਇਹ ਤੂੰ ਰੱਖ ਲਾ ਤੈਨੂੰ ਵਿੱਚ ਕੋ ਗੋਸ਼ਾ ਚਲਾਇਆ ਤੇ ਦੋ ਬੋਟੀਆਂ ਖਮਾਏ ਚਾ ਮੇਰਾ ਮੂੰਹ 'ਚ ਪਾਣੀ ਵਧਾ ਲੈ ਜਿਹੜੇ ਸਰਦਾਰ ਦੇ ਘਰ ਆ ਪਰ ਮੈਂ ਇੱਕ ਜਨਾਨੀ ਕੋਲ ਜਾ ਕੇ ਖਾਸਾਂ ਅੱਲਾ ਪਾਕ ਵੀਨਾ ਨੋਕੀਆ ਵਾਲਾ ਗੁਰਬਤ ਨਾਲ ਪਤਾ ਨਹੀਂ ਕਿਵੇਂ ਲੜਨਾ ਤੇ ਕਿਵੇਂ ਤੇਰੇ ਗੁਜ਼ਾਰੇ ਉੱਤੇ ਬੋਟੀਆਂ ਖੇਡੋ ਹੋ ਜਾਵੇਂ ਭਾਵੇਂ ਚਟੂਰੀ ਚਾਟਾ ਹੈ ਤੇ ਭਾਵੇਂ ਨਹੀਂ ਓਏ ਹੋਏ ਹੋਏ ਸਾਰੀ ਜ਼ਿੰਦਗੀ ਇਸ ਬੰਦੇ ਆਪਣਾ ਜਿਹੜਾ ਨਾ ਮਨ ਉਹਨੂੰ ਰਾਜ਼ੀ ਰੱਖਿਆ ਇਹ ਨਹੀਂ ਪਿਆ ਕਰਦਾ ਫੀਸ ਦੇ ਕੇ ਚੋਰ ਨੂੰ ਦਾਖਲ ਕਰ ਛੱਡੀਏ ਉੱਥੇ ਦਾ ਦਾਖਲਾ ਚੱਕਰ ਆਈਏ
कुराने पाक पढ़ते दो दे पैसे देने ये नहीं पैदा बैला ये जरा कोई सौ सौ देख तो लोगों के मूँह बंद कर ला गोशत पका ला ओए ओरा में ना पुत्रो ओरा में ना ओए आज कल्ला बनाए बहे ना घर जान दा काम अच्छा ते आज के छ चाड़ी ने आलू चाड़े ना अठवें दे दी अम्मी आलू ही चाड़ दी पई है छोड़ के या चटनी या आलू ते अम्मी की दे हाई की दे क्यों वैसे पूछदा पिया ਤੁਸੀਂ ਲੰਬਾ ਸਰਦਾਰ ਸਾਹਿਬ ਦੀ ਗੱਲ ਨਹੀਂ ਦੱਸੋ ਕਿਉਂ ਪੁੱਛਦੇ ਪਏ ਹੋ ਨਹੀਂ ਨਹੀਂ ਮੇਰਾ ਪੁੱਤਰੋ ਮੈਂ ਵੈਸੇ ਪੁੱਛਿਆ ਬਈ ਤੂੰ ਜੋ ਲੱਗਿਆ ਜਾਣਾ ਤੇਰੇ ਨਾਲ ਉਹ ਵੀ ਅੱਗੇ ਹੁੰਦੀ ਹੈ ਰਲ ਕੇ ਲੱਗਦੇ ਆ ਉਹ ਰੋਟੀਆਂ ਲਵੈਂਦੀ ਪਈ ਆ ਮਜਾਵਾਂ ਲੇਟ ਹੁੰਦੀ ਪਈ ਰੋਟੀ ਖਾਵਣੀ ਹੈ ਅੱਛਾ ਅੱਛਾ ਛੋਰੀ ਚੋਣ ਬਾਵਣਾ ਜੇ ਅਸ ਜਿਵੇਂ ਆ ਬਾਵਣੀ ਹੈ ਨਾ ਐਸ ਛੋਰੀ ਉਹਨੇ ਇਹ ਆਲੂ ਠੀਕ ਹੈ ਆਪਣੀ ਕਿਸਮਤ ਨੂੰ ਆਖਿਆ ਆਲੂ ਖਾਵੇ ਉਹ ਮੈਂ ਜਿੱਦਾਂ ਬੁਲਾਈਨਾ ਅਸੀਂ ਅੱਗੋਂ ਬੋਲਦੀ ਮੇਰੇ ਅਸੀਂ ਵੇਰ ਕੇ ਵੇਦੀ ਹੈ ਨਾ ਪਿਆਰ ਨਾਲ ਜ਼ਰੀਕ 'ਚ ਬੋਲਿਆ ਤੇ ਮੈਂ ਆਲੂ ਕੇ ਆ ਗੱਲ ਤਾਂ ਸੁਣਿਆ ਜੀ ਜੀ ਇਹ ਦੁਆ ਤੇਰਾ ਨਿੱਕਾ ਲੱਗਿਆ ਆਈ ਉਹ ਜੀ ਆਓ ਨੋਕੀਆ ਉਹ ਤੰਦੂਰ ਤਾਂ ਗਿਆ ਸੀ ਤੇ ਜੇ ਸਾਹਿਬ ਬੈਠੀਆਂ ਚੁੰਗਾ ਤੇ ਮੈਂ ਮੁੜ ਆਟਾ ਰੱਖ ਕੇ ਮੈਂ ਕਿਹਾ ਘਰ ਵੰਨਿਆ ਜੀ ਮੈਂ ਉਸ ਨੂੰ ਮੁੜ ਬਹਾਇਆ ਇੱਥੇ ਆਪਣੇ ਕੋਲ ਕਿਉਂ ਜੀ ਖੈਰ ਹੈ ਪਿਆਰ ਸ਼ਿਆਰ ਕੀਤਾ ਵੈਸੇ ਕੋਈ ਨੁਕਸਾਨ ਤਾਂ ਨਹੀਂ ਕੀਤਾ ਨਹੀਂ ਨਹੀਂ ਨੁਕਸਾਨ ਨਹੀਂ ਉਹ ਬੱਚਾ ਬਹੁ ਚੰਗਾ ਤੁਹਾਡਾ ਬੱਚਾ ਨਹੀਂ ਜੀ ਆ ਮੇਰਾ ਪੁੱਤ ਉਹ ਚੰਗਾ ਕਿਉਂ ਨਾ ਹੋਵੇ ਤੇ ਦੁਆ ਪਿਆਦਾ ਇਹ ਕਿ ਮੇਰੀ ਮਾਂ ਕਿ ਆਲੂ ਚੁਣੇ ਆ ਤੇ ਦਾ ਦੀਵਾਰ ਦੇ ਸਿਆ ਆਲੂ ਖਾਂਦੇ ਪਾਇਆ ਤੇ ਮੇਰੀ ਜਾਨ ਆ ਦੇ ਸਿਮਰ ਗਏ ਕਿ ਸਵਸਥੇ ਵਧੇ ਇਹ ਤਾਂ ਮੈਂ ਦਾ ਆਲੂ ਖਾਣੀਆਂ ਮੇਰੀ ਕਿਸਮਤ ਹੈ ਔਰ ਹੱਕ ਹਲਾਲ ਦੇ ਖਾਣੀਆਂ ਆਪਣੇ ਮਰਦ ਦੀ ਕਮਾਈ ਖਾਣੀਆਂ ਤੇਰੇ ਔਰ ਦੋ ਕਿਲੇ ਸਾਡੇ ਕੋਲ ਕੋਈ ਨਹੀਂ ਜਿਹਦਾ ਮੈਨੂੰ ਖੁਮਾਰ ਹੋਵੇ ਔਰ ਅੱਜ ਤੋਂ ਬਾਅਦ ਇਸ ਲਹਿਜੇ ਨਾਲ ਮੇਰੇ ਨਾਲ ਗੱਲ ਕਰਿਆ ਸਾਂ ਜਿਹੜੀ ਚਾਰ ਕਿਲੇ ਜ਼ਮੀਨ ਆਈ ਨਾ ਉਸੇ ਦੇ ਵੇਟ ਪੂਰ ਛੁੜੇ ਸਾਂ ਗਰੀਬਾਂ ਬੇਗੈਰਤ ਨਹੀਂ ਔਰ ਮੈਂ ਉਹਨਾਂ ਰੰਨਾ ਚੁਣਾ ਜਿਨ੍ਹਾਂ ਨਾਲ ਤੇਰੇ ਯੋਜੇ ਚੱਕਾ ਰਹਿਣ ਹੋਸੇ ਲੰਬਰਦਾਰ ਪਰ ਮੈਂ ਨਹੀਂ ਤੈਨੂੰ ਜਾਣਦੀ ਕੀ ਹੋਇਆ ਜੀ ਮਲੰਗੀ ਜੀ ਜਿਵੇਂ ਮੇਰੇ ਮੂੰਹ ਤੇ ਅਲੂਥਾ ਲੱਗਾ ਨਾ ਅਲੂਥਾ ਮੈਂ ਵੀ ਮਾਰ ਸਕਦਾ ਨਹੀਂ ਅਲੂਥਾ ਅਸਾਂ ਨਹੀਂ ਮਾਰ ਮਗਰ ਨਹੀਂ ਮੇਰੀ ਗੱਲ ਸੁਣ ਬਹੁਨਾ ਬਹੁਨ ਜਿਵੇਂ ਵੀ ਹੋ ਸਕਦਾ ਹੀ ਨਾ ਜੀ ਹਾਂ ਆ ਰਨ ਮੇਰੇ ਕੋਲ ਹੋਣੀ ਚਾਹੀਦੀ ਇਹਦਾ ਇੱਕੋ ਜਵਾਬ ਹਾਂ ਸੌ ਕਰ ਲਓ ਤਾਂ ਨਹੀਂ ਜੇ ਕਰੋ ਤਾਂ ਨਹੀਂ ਇਹਦੇ ਮਰਦ ਨੂੰ ਲੈਣਾ ਮੈਂ ਪਾਊਡਰ ਤੇ ਜਨਾਬ ਸਿਗਰਟ ਦੇ ਛੋੜਨਾ ਉਹ ਆਖਣਾ ਆਹ ਜਦੋਂ ਲੱਗ ਗਿਆ ਮੁੜ ਆਪੇ ਕੰਡੇ ਚੁਣਦੇ ਠੀਕ ਹੈ ਉੱਥੇ ਜਾਂਦਾ ਪਿਆ ਤੇ ਤੂੰ ਵੀ ਤਾਂ ਨਾ ਰਾਹ ਤੇ ਬੈਠਾ ਰਿਹਾ ਕਰ ਜ਼ਿੰਦਗੀ 'ਚ ਪਹਿਲੀ ਵਾਰੀ ਕਿਸੇ ਰਨ ਮੈਨੂੰ ਚਾਟ ਮਾਰੀ 150 ਸਾਲ ਦਾ ਤੇ ਸਵਾਣੀਆਂ ਨੂੰ ਛੇੜਨਾ ਤੇ ਇਹਨੂੰ ਇਹ ਵੀ ਸਾਰੀ ਜ਼ਿੰਦਗੀ ਯਾਦ ਰੱਖ ਸੀ ਮੈਂ ਕਿਵੇਂ ਚਾਟ ਇਹਨੂੰ ਮਾਰੀ ਹੈ ਅੱਜ ਤੇ ਇਸ ਬੇਗੈਰਤੀ ਦੀ ਅਖੀਰ ਚੱਕੀ ਮੇਰੀ ਕਿਉਂ ਪਰੇਸ਼ਾਨ ਹੋ ਕੁਝ ਨਹੀਂ ਮੇਰਾ ਪੁੱਤਰੋ ਅੰਮੀ ਦੱਸੋ ਕਿਉਂ ਪਰੇਸ਼ਾਨ ਹੋ ਆਖਿਆ ਨਹੀਂ ਕੁਝ ਨਹੀਂ ਮੈਂ ਇੱਕ ਮੈਂ ਤੁਹਾਨੂੰ ਗੱਲ ਦੱਸਣੀ ਆ ਕੀ ਉਹ ਗਏ ਚੌਧਰੀ ਨੇ ਲੰਬੋਰ ਹਾਂ ਉਹ ਪੁੱਛਦਾ ਪਿਆ ਮਾਂ ਕਿਤੇ ਤੇ ਮਾਂ ਤੇ ਨਾਲ ਆਉਂਦੀ ਹੈ ਤੇ ਉਹ ਕਿਉਂ ਨਹੀਂ ਆਈ ਉਹਦਾ ਹਾਲ ਸਹੀ ਹੈ ਤੈਨਾਂ ਦਾ ਪਿਆ ਹਾਂਜੀ ਚਾ ਕੇ ਪੱਕਾ ਵੱਟਾ ਉਹਦੇ ਮੱਥੇ ਦੇ ਵਿੱਚ ਮਾਰਨਾ ਆਈ ਆ ਮੈਨੂੰ ਟਮ ਯਾਦ ਨਹੀਂ ਆ ਨਹੀਂ ਤਾਂ ਫੇਰ ਖੁੱਲਾ ਪਿਆ ਹੋਇਆ ਤੇ ਉਹ ਲੰਮਾ ਆਇਆ ਹਲਾ ਚੁੱਪ ਕਰ ਪਿਓ ਨੂੰ ਨਾ ਦੱਸੀ ਵੀ ਉਸ ਕਈ ਜੀ ਗੱਲ ਕੀਤੀ ਹੈ ਪਿਓ ਤੇਰਾ ਵਧਾ ਅੱਗੇ ਕੰਮ ਪਰ ਪਰੇਸ਼ਾਨ ਤੇ ਮੋੜ ਨੂੰ ਪਤਾ ਲੱਗਾ ਵੀ ਲੰਬਰ ਕਈ ਜੀ ਹਰਕਤ ਕੀਤੀ ਤੇ ਅੰਨੇ ਅੱਲੋ ਫੀਲਾ ਇੱਟ ਮਾਰ ਕੇ ਉਹਦਾ ਗਊ ਵਾਲਾ ਆ ਦੇਸੀ ਨਹੀਂ ਅੰਮੀ ਦਸਿੰਦਾ ਬੇਫਿਕਰ ਹੋ ਜਾ ਤੂੰ ਹਾਂ ਤੇ ਮੇਰੀ ਗੱਲ ਸੁਣ ਅੱਜ ਤੋਂ ਬਾਅਦ ਉਹ ਸੈਡ ਵਾਲੂ ਬਹਿਣ ਨੂੰ ਲੈ ਕੇ ਨਹੀਂ ਲੱਗਣਾ ਹੈ ਬਹੁਤ ਕਮੀਨਾ ਬੰਦਾ ਹੈ ਇਹਦੇ ਵਿੱਚ ਤਾਂ ਗੈਰਤ ਕਾ ਨਹੀਂ ਅਖੇ ਸਿਰ ਹੋਇਆ ਚਿੱਟਾ ਤੇ ਅਕਲ ਗਿਆ ਫਿੱਟਾ ਇਹਦਾ ਇਹ ਸ਼ਰਾ ਬਣਿਆ ਖਲੋਤਾ ਗੱਲ ਅੰਮੀ ਤੂੰ ਤਾਂ ਸਹੀ ਕੀਤੀ ਏ ਮਾਂ ਤੇ ਅੱਜ ਛੰਡੀ ਏਡੀ ਉਹਦੇ ਮੂੰਹ ਦੇ ਉੱਤੇ ਨਾ ਅੱਜ ਤੋਂ ਬਾਅਦ ਮੈਂ ਕਿਹਾ ਮੈਨੂੰ ਕਰੇਂਦਾ ਕਿ ਦੇਸੀ ਚੂਚੇ ਇੱਥੇ ਵਧਿਆ ਨਾ ਉਹ ਫਾਦ ਲੈ ਆ ਮੇਰੀ ਜਾਨ ਉਹ ਤੇਰੇ ਕਾਣ ਆ ਤਾਂ ਮੈਂ ਤਾਂ ਮੁੜ ਇੰਜ ਦੀ ਵਗਾਈ ਹੈ ਨਾ ਮੈਂ ਖੂਰਾ
ਸਾਨੂੰ ਤੂੰ ਕੀ ਸਮਝਿਆ ਹੋਇਆ ਦੱਲਿਆਂ ਅਸੀਂ ਤੇ ਬੇਗੈਰਤਾਂ ਉਹਦੇ ਕੋਲ 4 ਕਿੱਲੇ ਜ਼ਮੀਨ ਦੇ ਹੈ ਤੇ ਹਸ਼ਿਆਰ ਬਣ ਗਿਆ ਹਸ਼ਿਆਰ ਉਹ ਸੀ ਉਹ ਥਾਂ ਹੀ ਆਪਣੇ ਡੇਰੇ ਦੀ ਆਦਤ ਹੈ ਸਾਥੇ ਕੱਖਾਂ ਦੀ ਕੁੱਲੀ ਜਿਹੜੀ ਸਾਨੂੰ ਹਿੱਸੇ ਦਾ ਨਾਜ਼ ਹੈ ਸਾਰੀ ਜ਼ਿੰਦਗੀ ਨਾ ਕਿਸੇ ਦਾ ਬੰਨਾ ਟੱਪਣ ਦਿੱਤਾ ਮਰਾਂ ਤੇ ਨਾ ਟੱਪਣਾ ਮੂੰ ਪਿਛਲੇ ਭਾਰੇ ਉਹਨੂੰ ਹੁਣ ਮੈਂ ਲੀਕ ਕਾਹ ਨਹੀਂ ਲਵਾਉਣੀ ਮੇਰਾ ਪੁੱਤਰ ਮੈਂ ਇੱਥੇ ਦੀ ਹੈ ਮੈਂ ਸਾਰੀ ਜ਼ਿੰਦਗੀ ਨਾਲ ਗੱਲਾਂ ਕਰਾਂਦੀ ਵਰਤਾਂ ਕਾਹ ਨਹੀਂ ਸ਼ੌਕ ਸਾਨੂੰ ਨਾ ਕਦੀ ਹੋ ਜੀ ਅਸਾਂ ਚੁੱਪ ਕਰ ਰੱਖੀਆਂ ਹਲਾ ਚੁੱਪ ਕਰ ਛੋੜ ਪਰਾਂ ਨਾ ਟੈਨਸ਼ਨ ਲਓ ਅੱਬੂ ਕਿਹਦੇ ਗਏ ਪਤਾ ਨਹੀਂ ਮੈਨੂੰ ਤਾਂ ਕੋਈ ਨਹੀਂ ਪਤਾ ਕਿਹਦੇ ਲੱਗ ਗਿਆ ਠੀਕ ਹੈ ਸਲਾਮ ਅਲੈਕੁਮ ਵਾਲੇਕੁਮ ਅਸਲਾਮ ਛੋਰੇ ਤੇਰੇ ਘਰ ਵਾਲਾ ਕਿਹਦੇ ਕਿਉਂ ਕਿਉਂ ਆਖੇ ਕੰਮ ਮੈਂ ਚੌਧਰੀ ਨੂੰ ਕੀ ਆ ਕੰਮ ਐਸੋ ਕੋਈ ਅਫਸੋਸ ਕੋਈ ਨਹੀਂ ਵਦੇ ਬਾਹਰ ਕਿਦੇ ਗਏ ਹੋ ਇਹਨਾਂ ਪੱਟੀ ਗਈ ਗੱਲ ਕਰੇਨੀ ਤੇ ਚੰਗਾ ਕਰੇਨੀ ਆ ਓਏ ਹੌਲੂ ਬੋਲੀ ਕਰ ਤੂੰ ਵੀ ਪਰਾਵਾਨਿਓ ਚਮਚਿਆ ਹਰ ਦੇਗ ਚ ਵਗ ਲੈਣਾ ਦੇਗ ਚ ਵਗ ਲੈਣਾ ਬੋਲ ਕੇ ਮਾਰ ਜਾ ਚੁੱਲੀ ਚ ਪਾਣੀ ਲਾ ਕੇ ਜੇ ਹੋਰ ਕੁਝ ਨਹੀਂ ਹੁੰਦਾ ਦਲਾਲੀ ਰਹਿ ਗਈ ਐ ਇਹੋ ਕਰਨੀ ਸਾਰੀ ਜ਼ਿੰਦਗੀ ਤੇਰੀ ਡੋਈ ਨਾਲ ਡਾਲ ਨਹੀਂ ਲੱਗਣੀ ਚੁੱਪ ਕਰ ਦੇਰ ਖੱਪੀ ਨਾ ਚੁੱਪ ਕਰ ਤੇ ਖੱਪੀ ਨਹੀਂ ਤਮਾਸ਼ਾ ਦੇ ਸਾਰੇ ਖੁਦਾ ਕਰੀ ਤੇ ਮੇਰੇ ਯਾਰ ਤੂੰ ਵੀ ਹੋਵੇਂ ਤਾਂ ਕੋਈ ਨਾ ਕੰਮ ਕਰ ਹੋਵੇ ਤਾਂ ਮੋੜ ਆਪੀਆਂ ਨੂੰ ਲੈ ਕੇ ਵੰਨੇ ਚੌਧਰੀ ਯਾਲ ਤੈਨੂੰ ਪਤਾ ਲੱਗ ਗਿਆ ਆਇਆ ਕਰ ਤੂੰ ਵੀ ਜ਼ਬਾਨ ਸੰਭਾਲ ਕੇ ਬੋਲ ਪਤਾ ਨਹੀਂ ਉਹਨੇ ਕਿਸ ਵਾਸਤੇ ਮੇਰੇ ਮਹਾਰਾਜ ਨੂੰ ਸਦੇਨ ਦਾ ਵਾਦਾ ਤੇ ਇਹ ਕੀ ਆਖੋ ਇਹ ਡੇਰੇ ਤੇ ਸੱਦ ਕੇ ਉਸ ਨੂੰ ਚੰਗਾ ਤਾਂ ਉਹਨੂੰ ਦੱਸੀ ਖਲਾਵੇ ਪਰ ਆਨੇ ਮੇਰੀ ਅਲੁੱਥਾ ਮਾਰੇ ਤੇਰੀ ਮਾਰਿਆ ਹੈ ਤੇ ਉਹ ਆ ਕੇ ਤੇ ਮੈਨੂੰ ਆਖੇ ਬਤਾ ਉਹ ਕਿਉਂ ਦੱਸਾਂ ਮੈਂ ਤਾਂ ਇਸ ਵਾਸਤੇ ਨਹੀਂ ਦੱਸਿਆ ਕਿ ਮਰਦਾ ਮਰਦਾ ਦੀ ਲੜਾਈ ਨਾ ਹੋਵੇ ਇਹ ਨਹੀਂ ਕਿ ਮੇਰੇ ਦਿਲ 'ਚ ਕੋਈ ਚੋਰ ਹੋਵੇ ਮੈਂ ਤਾਂ ਇਹ ਡਰ ਹੈ ਬੇ ਮਰਦ ਮਰਦ ਲੜ ਪੈ ਤੇ ਬੇਇੱਜ਼ਤੀ ਬਦਨਾਮੀ ਆਖੇ ਰਾਂਦੀ ਹੁੰਦੀ ਹੈ ਔਰ ਇਹ ਅੱਜ ਤੂੰ ਨਹੀਂ ਤਾਂ ਕਦਾਂ ਦੀ ਭਾਉ ਕੱਢੀ ਬੈਠਾ ਅੱਜ ਮਜਬੂਰਨ ਮੈਨੂੰ ਅਲੁੱਥਾ ਮਾਰਨਾ ਪਿਆ ਮੈਂ ਸਮਝੇਂਦੀ ਆਂ ਬੁੜਾ ਬੰਦਾ ਇਹਦੀ ਕਦਰ ਕਰਾਂ ਪਰ ਸ਼ਰਾਫਤ ਦਾ ਤਵੇਲਾ ਕੋਈ ਨਹੀਂ ਤੌਬਾ